लाल किला हिंसा मामले च बड़े सवाल चुके गए है, मुंडे भी चुके जा रहे हैं। जेडे लोग ने साडे कोल पहुंच गए उन्हां नूं असीं अरेस्ट नहीं होण दित्ता। दीप सिद्धू मैं क्या तेरे नाल कोई खड़ा होवे ना खड़ा होवे मैनूं नहीं पता मेरे वीर, मैं तेरे नाल डट के खड़ा है भावे करोड़ां रुपया लग जावे। जस टीवी देख रहे तुसी, मैं के पी सिंह व्यू पॉइंट में तुहाडा सब का स्वागत करता। किसान अंदोलन ते असी लगातार जानने की कोशिश विच हैं, कौन की कर रहा, किंदे कोले किहड़े सवाल बाकी है, वो सारे सवाल लभण की कोशिश कर रहे हैं। अज साडे नाल मौजूद होण के दिल्ली सिख गुरद्वारा मैनेजमेंट कमेटी के प्रधान मनजिंदर सिंह सिरसा, उन्होंने समझने की कोशिश करा कि वो इस अंदोलन में की योगदान पा रहे हैं, किहड़े उन्होंने सवाल है, किहड़े उन्होंने इल्जाम है, तो किहड़े इल्जामों का जवाब वो दे पा रहे हैं। ये सारे सवाल उन्होंने तो पूछा के तो वड्डा सवाल यही होगा कौन की कर रहा है। तो इस वक्त मनजिंदर सिंह सिरसा साडे नाल मौजूद है। मनजिंदर सिंह सिरसा दिल्ली सिख गुरद्वारा मैनेजमेंट कमेटी के प्रधान ने, तो श्रोमणी अकाली दल के स्पोक्सपर्सन ने, तो दिल्ली दे विच बड़े सीनियर आगू ने, तो इस वक्त बड़े सरगर्म नज़र आ रहे हैं किसान संघर्ष के। मनजिंदर सिंह सिरसा बहुत स्वागत है सर तुहाडा जी। बहुत धन्यवाद जी। वाहिगुरू जी का खालसा वाहिगुरू जी की फतेह। वाहिगुरू खालसा वाहिगुरू फतेह जी। मनजिंदर सिंह सिरसा तुसी इस वक्त बड़े सरगर्म नज़र आ रहे हो, जिहड़ियां जमानतां हो रही इस किसान संघर्ष के विचाले, वो जमानतां दे विचाले अक्सर असीं तुहानूं तिहाड़ जेल के बाहर देखते हैं। मनजिंदर सिंह सिरसा तुहाडा रोल की है सर इन्हां जमानतां विच? एपी जी गल आ कि किसान अंदोलन जिहड़ा वो तुहाडे टीवी चैनलों की सब तो वड्डी सरगर्मी आ, इस करके असीं तुहानूं हुण देखदे हां। सच्ची गल तो आ कि दिल्ली कमेटी जिहड़ी आ वह देश के अंदर जो भी कोई इशू हुंदा है उन्हां दे वास्ते उस तरह सरगर्मी च खड़ी रहिंदी आ, भावें मुकदी नगर का होवे, भावें दिल्ली के अंदर या दिल्ली तो बाहर मध्य प्रदेश उत्तराखंड च झारखंड अंदर या त्रिपुरा मणिपुर च भी होवे। इस तरीके मेरा रोल हुण भी कोई उधर वखरा नहीं हैगा। बीइंग अ प्रेजिडेंट ऑफ दिल्ली सिख गुरुद्वारा मैनेजमेंट कमेटी, मेरा यह फर्ज बनता है कि मैं अपनी कम्यूनिटी के नाल खड़ा होवां और मैं उहदे करके डट के खड़ा हाँ, भावें वह जो किसान दिल्ली पहुँचते हैं, भावें उन्होंने लंगर की सेवा करनी हो, भावें उन्होंने रहन की व्यवस्था करनी हो, भावें उन्होंने रहन वास्ते बसा प्रोवाइड करनिया हो, या उन्होंने बॉर्डर से जो आने नहीं दिता जा रहा है उन्होंने वास्ते उत्तराखंड झारखंड पहुँचना हो, हर जगह के उत्ते उत्तर प्रदेश जाना हो या राजस्थान तो लैके हो या मुकदमे दर्ज हो रहे हो उन्होंने पैरवाई करनी, क्योंकि असं दिल्ली च बैठे हाँ, साडा फर्ज बनता है तो असं वो लड़ाई जी लड़ रहे हैं, क्योंकि साडा फर्ज बनता है, कोई एहसान नहीं कर रहे, कोई वखरा काम नहीं कर रहे। जो दिल्ली सिख गुरुद्वारा मैनेजमेंट कमेटी के प्रधान होने के नाते मेरा फर्ज बनता, मुख सेवादार होने के नाते वो मैं केवल निभा रहा है। और इस दे चलते ही गुरु साहब गुरु तेग बहादुर साहब जी की रहमत और बख्शी सदके हुण तक 77 लोगों दीआं जमानतां हो चुकियां ने, जिहड़े 130 दे आसपास लोग जिहड़े किसान जिहड़े सीगे वो दिल्ली पुलिस वल्लों मुकदमा दर्ज करके 26 जनवरी तो बाद अंदर दिते गए सी, उहदे च 77 दे आसपास लोग जिहड़े ने हुण तक रिहा हो चुके। सिरसा साहब तुसीं कह रहे हो 77 लोगों दीआं जमानतां हो चुकियां ने। सिरसा साहब एक सवाल यह चुकया जा रहा है कि जिहड़ा संयुक्त किसान मोर्चा उन्होंने अपनी एक लीगल टीम बनाई हुई है, एक तुसी कह रहे हो कि असी इस विच सरगर्मी नाल भूमिका भी निभा रहे हैं। सिरसा साहब तुसी जॉइंटली काम कर रहे हो या तुहाडे वक्खरे वकीलों की टीम कोई खड़ी की है? तुसी वकीलों की टीम 100% दिल्ली सिख गुरुद्वारा मैनेजमेंट कमेटी की है, वह सहयोग करती है किसान मोर्चे का भी, संयुक्त किसान मोर्चा भी, उन्होंने लोग भी आते हैं जी वो जानकारी मंगते हैं या कहें जी आप बंदे की प्रायोरिटी पर काम करिए पहले आप, ये लोगों की सानू होर जानकारी मिली आ, पर जो टीम आ वो दिल्ली सिख गुरुद्वारा मैनेजमेंट कमेटी के सारे वकील ने। और पर मैं ये समझदा कि जो संयुक्त किसान मोर्चा है वो अपना काम निभा रहा है, चाहे बंदे इकट्ठे करने हो, तरने प्रदर्शन वड्डा काम वो भी कर रहे, असी भी उन्होंने असी उन्होंने तो बाहर नहीं, असी भी किसान ही हाँ और असी उन्होंने बाह बन के इस लड़ाई को लड़ रहे। ਤੁਹਾਡੇ ਵਕੀਲਾਂ ਦੀ ਟੀਮ ਵਿੱਚ ਕੌਣ ਕੌਣ ਹੈ ਸਰ ਸਾਹਿਬ ਜੇ ਤੁਸੀਂ ਦੱਸ ਸਕੋ ਤਾਂ? ਸਾਡੇ
ਵਕੀਲ ਤੇ 60 ਨੇ ਦੇ ਆਸ-ਪਾਸ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਵਕੀਲਾਂ ਦਾ ਪੈਨਲ ਤੇ ਬਹੁਤ ਵੱਡਾ ਹੈ ਪਰ ਕੁਝ ਕੁ ਨਾਮ ਮੈਂ ਤੁਹਾਨੂੰ ਜ਼ਰੂਰ ਦੱਸ ਸਕਦਾ ਹਾਂ ਜਿਹਦੇ ਅੰਦਰ ਸਰਦਾਰ ਵੀਰੇਂਦਰ ਸਿੰਘ ਜੀ ਸੰਧੂ ਸਾਹਿਬ ਜਿਹੜਾ ਸਾਡੇ ਆਫਿਸ ਦੇਖਦੇ ਨੇ ਦਲਜੀਤ ਕੌਰ ਜੀ ਰਵਿੰਦਰ ਕੌਰ ਜੀ ਜਸਦੀਪ ਸਿੰਘ ਗਿੱਲ ਸਾਹਿਬ ਜਸਪ੍ਰੀਤ ਸਿੰਘ ਰਾਏ ਸਾਹਿਬ ਹਿਮ ਸਰਨ ਕੋਹਲੀ ਜੀ ਇੱਕ ਛੋਟੇ ਕੋਹਲੀ ਦਾ ਨਾਮ ਮੈਂ ਇੱਕ ਸੈਕਿੰਡ ਬੋਲ ਰਿਹਾ ਸੋ ਸਰਦਾਰ ਹਰਿੰਦਰ ਸਿੰਘ ਜੀ ਬੈਂਸ ਸਾਹਿਬ ਸਰਦਾਰ ਗੁਰਬਖਸ਼ ਸਿੰਘ ਜੀ ਠੀਕ ਠੀਕ ਬੈਂਸ ਸਾਹਿਬ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਰਾਜਵਿੰਦਰ ਬੈਂਸ ਦਾ ਜ਼ਿਕਰ ਕਰ ਰਹੇ ਹੋ ਜਾਂ ਹਰਿੰਦਰ ਬੈਂਸ ਦਾ ਜ਼ਿਕਰ ਕਰ ਨਹੀਂ ਹਰਿੰਦਰ ਬੈਂਸ ਜੀ ਹਰਿੰਦਰ ਬੈਂਸ ਜੀ ਅੱਛਾ ਅੱਛਾ ਨਹੀਂ ਇੱਕ ਮਿੰਟ ਮੈਂ ਤੁਹਾਡਾ ਇੱਕ ਸੈਕਿੰਡ ਲੈਣਾ ਚਾਹੁੰਦਾ ਹਾਂ ਜੀ ਇਹਦੇ ਇਲਾਵਾ ਸੰਕਲਪ ਕੋਹਲੀ ਜੀ ਜਾਂ ਪ੍ਰਤੀਕ ਕੋਹਲੀ ਜੀ ਲੇਕਿਨ ਇਹਦੇ ਇਲਾਵਾ ਬਹੁਤ ਸਾਰੇ ਸਾਡੇ ਵਕੀਲ ਜਿਹੜੇ ਨੇ ਤਕਰੀਬਨ 30 ਦੇ ਆਸ ਪਾਸ ਐਸੇ ਐਡਵੋਕੇਟ ਨੇ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕੇਵਲ ਲੋੜ ਪੈਣ ਤੇ ਸਾਡੀ ਸਹਾਇਤਾ ਲਈ ਅੱਗੇ ਆਉਂਦੇ ਰਹੇ ਨੇ ਹੁਣ ਵੀ ਇਸੇ ਤਰ੍ਹਾਂ ਆ ਰਹੇ ਨੇ ਉਹ ਉਹ ਹਾਲਾਂਕਿ ਸਿੱਖ ਵੀ ਨਹੀਂ ਹੈਗੇ ਔਰ ਪਰ ਉਹਨਾਂ ਦੀ ਭਾਵਨਾ ਹੈ ਜਿਵੇਂ ਸਾਡੇ ਇੱਕ ਚਾਹਰ ਸਾਹਿਬ ਬਹੁਤ ਸੀਨੀਅਰ ਐਡਵੋਕੇਟ ਨੇ ਗੁਪਤਾ ਜੀ ਜਿਹੜੇ ਪ੍ਰੋ ਬੋਨੋ ਆ ਕੇ ਸਾਡੇ ਲਈ ਖੜੇ ਹੋਏ ਨੇ ਉਹ ਬੜੇ ਸਾਡੇ ਸੀਨੀਅਰ ਐਡਵੋਕੇਟ ਨੇ ਇਸੇ ਤਰ੍ਹਾਂ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਮੈਂ ਉਹਨਾਂ ਦਾ ਨਾਮ ਇਮੀਡੀਏਟਲੀ ਬੋਲ ਰਿਹਾ ਸੋ ਇਸ ਤਰ੍ਹਾਂ ਕਰਕੇ ਬਹੁਤ ਸਾਰੇ ਐਡਵੋਕੇਟ ਜਿਹੜੇ ਨੇ ਸਾਡਾ ਇਹਦੇ ਅੰਦਰ ਸਹਿਯੋਗ ਦੇ ਰਹੇ ਨੇ ਸਰ ਸਾਹਿਬ ਤੁਹਾਡੇ ਬਾਰੇ ਇੱਕ ਸਵਾਲ ਚੁੱਕਿਆ ਜਾ ਰਿਹਾ ਮੈਂ ਤਾਂ ਜਨਤਾ ਦੀ ਕਚਹਿਰੀ ਵਿੱਚ ਜਿਹੜੇ ਸਵਾਲ ਹੁੰਦੇ ਉਹੀ ਲੈ ਕੇ ਆਉਂਦਾ ਉਹ ਕਹਿ ਰਹੇ ਕ੍ਰੈਡਿਟ ਵਾਰ ਸ਼ੁਰੂ ਹੋਈ ਵੀ ਹੈ ਅਤੇ ਸਿਰਸਾ ਸਾਹਿਬ ਉੱਥੇ ਸਵਾਗਤੀ ਕਮੇਟੀ ਦੇ ਰੂਪ ਵਿੱਚ ਪਹੁੰਚ ਜਾਂਦੇ ਤਿਉਹਾਰ ਦੇ ਬਾਅਦ ਇਹਦਾ ਕੀ ਜਵਾਬ ਦਿਓਗੇ ਸਰ ਤੁਸੀਂ ਜੀ ਮੈਂ ਇਹਦਾ ਕੋਈ ਜਵਾਬ ਨਹੀਂ ਮੈਂ ਇਹਦਾ ਕੀ ਜਵਾਬ ਦੇ ਸਕਦਾ ਹੈ ਜਿਹੜੇ ਲੋਕਾਂ ਦੀਆਂ ਜਮਾਨਤਾਂ ਹੋਈਆਂ ਇਹਦਾ ਜਵਾਬ ਤਾਂ ਉਹਨਾਂ ਨੂੰ ਪੁੱਛਿਆ ਜਾ ਸਕਦਾ ਹੈ ਕਿਉਂਕਿ ਜੇ ਜਿਹੜੇ ਲੋਕ ਬਾਹਰ ਆਏ ਨੇ ਉਹਨਾਂ ਦੇ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤਾਈਂ ਕਿਹਾ ਮੈਨੂੰ ਆਪਣੇ ਲੋਕਾਂ ਨੂੰ ਨਹੀਂ ਛਡਵਾਉਣਾ ਚਾਹੀਦਾ ਜਿਸ ਦਿਨ ਉਹ ਅੰਦਰ ਹੁੰਦੇ ਨੇ ਉਸੇ ਦਿਨ ਵੀ ਮੈਂ ਜੇਲ੍ਹ 'ਚ ਉਹਨਾਂ ਨੂੰ ਮਿਲਣ ਲਈ ਪਹੁੰਚਦਾ ਹਾਂ ਜਦੋਂ ਉਹਨਾਂ ਦੀ ਜਮਾਨਤ ਦੀ ਗੱਲ ਆਉਂਦੀ ਆ ਮੈਂ ਵਕੀਲ ਖੜੇ ਕਰਕੇ ਉਹਨਾਂ ਦੀ ਜਮਾਨਤਾਂ ਲਗਾਉਣਾ ਹੈ ਫਿਰ ਉਹਨਾਂ ਦੀਆਂ ਸ਼ੋਰਟੀ ਦੇਣ ਦੀ ਗੱਲ ਆਉਂਦੀ ਆ ਦਿੱਲੀ ਕਮੇਟੀ ਉਹਨਾਂ ਦੀ FDI ਜਮ੍ਹਾਂ ਕਰਾ ਕੇ ਉਹਨਾਂ ਦੀ ਸ਼ੋਰਟੀਆਂ ਦਿੰਦੀ ਆ ਜੇਲ੍ਹ 'ਚੋਂ ਲੈਣ ਦੀ ਗੱਲ ਆਉਂਦੀ ਆ ਮੈਂ ਉਹਨਾਂ ਨੂੰ ਜੇਲ੍ਹ ਤੋਂ ਲੈਣ ਵੀ ਜਾਣਾ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਮੈਨੂੰ ਕੰਮ ਨਹੀਂ ਕਰਨਾ ਚਾਹੀਦਾ ਉਹਦੀ ਤੁਸੀਂ ਜ਼ਰੂਰ ਜਾਣਕਾਰੀ ਦਿਓ ਅਤੇ ਅਸੀਂ ਉਸ 'ਤੇ ਵਿਚਾਰਾਂਗੇ ਕਿ ਯਾਰ ਸਾਨੂੰ ਆਹ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਆਪਣੀ ਕਮੇਟੀ ਦੇ ਨਾਲ ਨਹੀਂ ਖੜੇ ਹੋਣਾ ਚਾਹੀਦਾ ਅਤੇ ਅਸੀਂ ਲੋਕਾਂ ਨੂੰ ਜ਼ਰੂਰ ਪੁੱਛਾਂਗੇ ਕਿ ਕਿਆ ਸਾਨੂੰ ਆਪਣੀ ਕਮੇਟੀ ਨਾਲ ਨਹੀਂ ਖੜਾ ਹੋਣਾ ਚਾਹੀਦਾ ਜੇ ਲੋਕ ਕਹਿਣਗੇ ਨਹੀਂ ਖੜਾ ਹੋਣਾ ਚਾਹੀਦਾ ਫਿਰ ਉਸ 'ਤੇ ਵਿਚਾਰ ਕਰਾਂ ਠੀਕ ਸਰ ਸਾਹਿਬ ਨੌਦੀਪ ਕੌਰ ਨੂੰ ਤੁਸੀਂ ਇਸ ਤੋਂ ਪਹਿਲਾਂ ਜਾ ਕੇ ਮਿਲ ਕੇ ਆਏ ਹੋ ਜੇਲ੍ਹ ਦੇ ਵਿੱਚ ਉਹਦੀ ਰਿਹਾਈ ਤੋਂ ਪਹਿਲਾਂ ਮੇਰਾ ਸਵਾਲ ਨੌਦੀਪ ਦਾ ਵੀ ਹੈ ਅਤੇ ਮੇਰਾ ਸਵਾਲ ਸ਼ਿਵ ਦਾ ਵੀ ਹੈ ਇਹਨਾਂ 'ਤੇ ਤਸ਼ੱਦਦ ਹੋਇਆ ਪੁਲਸੀਆ ਤਸ਼ੱਦਦ ਹੋਇਆ ਕੀ ਦੱਸਿਆ ਸੀ ਤੁਹਾਨੂੰ ਨੌਦੀਪ ਨੇ ਉਦੋਂ ਮੈਂ ਉਦੋਂ ਦੀ ਗੱਲ ਜਾਣਨਾ ਚਾਹੁੰਦਾ ਸਰ ਬਾਹਰ ਆਉਣ ਤੋਂ ਬਾਅਦ ਨਹੀਂ ਉਦੋਂ ਦੀ ਗੱਲ 'ਚ ਨਹੀਂ ਮੈਂ ਜੇਲ੍ਹ ਦੇ ਅੰਦਰ ਜਦੋਂ ਨੌਦੀਪ ਕੌਰ ਨੂੰ ਮਿਲਿਆ ਹੈ ਉਹ ਮੈਂ ਮੇਰੇ ਪਹਿਲਾਂ ਮੇਰੇ ਵਕੀਲ ਹਰਿੰਦਰ ਬੈਂਸ ਸਾਹਿਬ ਨੂੰ ਅਸੀਂ ਭੇਜਿਆ ਸੀ ਕਿਉਂਕਿ ਪੁਲਿਸ ਸਾਨੂੰ ਅਲਾਓ ਨਹੀਂ ਕਰ ਰਹੀ ਸੀ ਨੌਦੀਪ ਕੌਰ ਨੂੰ ਜੇਲ੍ਹ ਦੇ ਅੰਦਰ ਕੱਲ੍ਹ ਹੀ ਮੈਂ ਮਿਲਿਆ ਜਾ ਕੇ ਜਦੋਂ ਉਹਦੀ ਮੈਂ ਜ਼ਮਾਨਤ ਹੋ ਗਈ ਉਸ ਤੋਂ ਬਾਅਦ ਹੀ ਮੈਨੂੰ ਉਹਨਾਂ ਨੇ ਅਲਾਓ ਕੀਤਾ ਹੈ ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਪਰਿਵਾਰ ਦੀ ਇੱਕ ਦੋ ਮੁਲਾਕਾਤਾਂ ਹੋ ਸਕਦੀਆਂ ਨੇ ਮੈਂ ਇੱਕ ਦੋ ਮੁਲਾਕਾਤਾਂ ਅਨਅਫਿਸ਼ੀਅਲ ਤੌਰ 'ਤੇ ਰਿਕੁਐਸਟ ਕਰਕੇ ਉਹਦੀ ਸਿਸਟਰ ਦੀਆਂ ਕਰਾਈਆਂ ਲੇਕਿਨ ਸਾਨੂੰ ਅਲਾਓ ਨਹੀਂ ਕਰਦੇ ਸੀ ਲੇਕਿਨ ਕੱਲ੍ਹ ਮੈਨੂੰ ਅੱਧਾ ਘੰਟਾ ਮੈਂ ਨੌਦੀਪ ਕੌਰ ਨਾਲ ਪਹਿਲਾਂ ਜੇਲ੍ਹ ਦੇ ਅੰਦਰ ਇਕੱਲੇ ਅਸੀਂ ਰਹੇ ਸੀ ਉਹ ਤੋਂ ਮੈਂ ਸਾਰੀ ਜਾਣਕਾਰੀ ਲਈ ਵੀ ਔਰ ਬਾਹਰ ਦੀ ਜਾਣਕਾਰੀ ਉਹਨੂੰ ਦਿੱਤੀ ਵੀ ਉਹਨੇ ਸਾਡੇ ਜਿਹੜੇ ਐਡਵੋਕੇਟ ਸਾਹਿਬ ਨੇ ਉਹਦੇ ਅੰਦਰ ਇਸ ਕੇਸ ਅੰਦਰ ਖਾਸ ਤੌਰ 'ਤੇ ਆਰ ਐਸ ਚੀਮਾ ਸਾਹਿਬ ਨੇ ਵੀ ਪ੍ਰੋ ਬੋਨੋ ਖੜੇ ਹੋ ਕੇ ਬਹੁਤ ਵੱਡੀ ਇਸ ਦੀ ਲੜਾਈ ਲੜੀ ਆ ਔਰ ਖਾਲੀ ਇਸ ਕੇਸ ਅੰਦਰ ਹੀ ਨਹੀਂ ਆਰ ਐਸ ਚੀਮਾ ਸਾਹਿਬ 'ਚੋਂ ਜਦੋਂ ਜਦੋਂ ਅਸੀਂ ਦਿੱਲੀ ਦੀ ਜਿਹੜੀਆਂ ਬੇਲਾਂ ਅਸੀਂ ਲਾ ਰਹੇ ਹਾਂ ਉਹਨਾਂ 'ਚੋਂ ਅਸੀਂ ਸਭ ਰਾਏ ਉਹਨਾਂ ਤੋਂ ਲੈਂਦੇ ਹਾਂ ਜੋ ਰਾਏ ਸਾਨੂੰ ਦਿੰਦੇ ਉਹਦੇ ਮੁਤਾਬਕ ਅਸੀਂ ਕੰਮ ਕਰਦੇ ਹਾਂ ਮੈਂ ਤੁਹਾਨੂੰ ਇੱਕ KP ਜੀ ਫਿਰ ਗੱਲ ਯਾਦ ਕਰਾ ਦੇਵਾਂ ਕੋਈ ਇੱਕ ਜਿਹੜਾ ਹੈ ਦਿੱਲੀ ਕਮੇਟੀ ਜਿਹੜੀ ਆ ਵਕੀਲਾਂ ਜਿਹੜੇ ਪੈਨਲ ਆ ਉਹਦੇ ਇਲਾਵਾ ਹੁਣ ਤੱਕ ਤਕਰੀਬਨ 7 ਐਸੀਆਂ ਬੇਲ ਨੇ ਜਿਹੜੀਆਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਨਹੀਂ ਕਰਾਈਆਂ ਜਿਹਦੇ ਅੰਦਰ 2-3 ਪਰਿਵਾਰਾਂ ਨੇ ਆਪਣਾ ਵਕੀਲ ਖੁਦ ਖੜਾ ਕੀਤਾ ਹੈ ਔਰ ਇੱਕ ਪਰਿਵਾਰ ਨੇ 3 ਬੰਦਿਆਂ ਦੀ ਆਪਣੀ ਬੇਲ ਲਗਾਈ ਆ ਇਹਦੇ ਇਲਾਵਾ ਜਿੰਨੀਆਂ ਵੀ ਬੇਲ ਹੋਈਆਂ ਨੇ ਉਹਦੇ ਅੰਦਰ ਕੋਈ ਨਾ ਅਸੀਂ ਫੀਸ ਲਈ ਆ ਨਾ ਕੋਈ ਪੈਸਾ ਲਿਆ ਹੈ ਨਾ ਹੀ ਕਿਸੇ ਤੋਂ ਸ਼ੋਰਟੀ ਲਈ ਉਹ ਵੀ ਅਸੀਂ ਆਪਣੇ ਕੋਲ ਸਭ ਦੀ FDI ਕਰਾ ਕੇ ਦਿੱਤੀਆਂ ਨੇ ਔਰ ਨੌਦੀਪ ਕੌਰ ਦੀ ਮੈਂ ਗੱਲ ਦੱਸ ਰਿਹਾ ਸੀ ਤੁਹਾਨੂੰ ਨੌਦੀਪ ਕੌਰ ਨੇ ਮੈਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਦੇ ਨਾਲ ਕੁੱਟਮਾਰ ਹੋਈ ਕਿਤਨਾ ਉਹਦੇ ਨਾਲ ਤਸ਼ੱਦਦ ਕੀਤੀ ਗਈ ਫਿਜ਼ੀਕਲੀ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਸੀ ਜਿਹੜੀ ਕਿ ਬਾਹਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਐਸੀ ਕੋਈ ਘਟਨਾ ਨਹੀਂ ਸੀ ਹਾਂ ਲੇਕਿਨ ਉਹਨੂੰ ਟੋਰਚਰ ਜ਼ਰੂਰ ਕੀਤਾ ਗਿਆ ਉਹਦੇ ਨਾਲ ਕੁੱਟਮਾਰ ਵੀ ਕੀਤੀ ਗਈ ਕਿਉਂਕਿ ਸਾਡਾ ਕੋਰਟ ਅੰਦਰ ਕੇਸ ਆ ਮੈਨੂੰ ਬੈਂਸ ਸਾਹਿਬ ਨੇ ਕਿਹਾ ਸੀਗਾ ਚੀਮਾ ਸਾਹਿਬ ਤੋਂ ਵੀ ਗੱਲ ਹੋਈ ਸੀ ਵੀ ਅਸੀਂ ਇਸ ਇਸ਼ੂ 'ਤੇ ਅਜੇ ਤੱਕ ਨਹੀਂ ਬੋਲਣਾ ਜਦੋਂ ਤੱਕ ਅਸੀਂ ਕੋਰਟ ਨੇ ਇਹਨੂੰ ਸੋ ਮੋਟੋ ਟੇਕਅਪ ਕੀਤਾ ਉਹਦਾ ਸਾਥੀ ਜਿਹੜਾ ਉਹਨੂੰ ਬਹੁਤ ਟੋਰਚਰ ਕੀਤਾ ਗਿਆ ਉਹਨੂੰ ਬਹੁਤ ਕੁੱਟਿਆ ਗਿਆ ਉਹਨੂੰ ਇੰਨਾ ਕੁੱਟਿਆ ਗਿਆ ਕਿ ਜਦੋਂ ਅਸੀਂ ਇਹਦਾ ਇੱਕ ਕੇਸ ਦੇ ਅੰਦਰ ਹਾਈ ਕੋਰਟ ਨੇ ਆਰਡਰ ਕੀਤਾ ਕਿ ਇਹਦਾ ਮੈਡੀਕਲ ਕਰਾਇਆ ਜਾਵੇ ਮੈਂ ਸੁਣ ਕੇ ਹੈਰਾਨ ਹੋਇਆ ਕਿ ਸਾਡੇ ਐਡਵੋਕੇਟ ਸਾਹਿਬ ਨੇ ਜੋ ਜਾਣਕਾਰੀ ਦਿੱਤੀ ਕਿ ਜੋ ਰਿਪੋਰਟ ਸਾਹਮਣੇ ਆਈ ਉਹ ਬੜੀ ਸ਼ੌਕਿੰਗ ਸੀ 1.25 ਮਹੀਨੇ ਬਾਅਦ ਵੀ
और ਇਹ ਸੀਐਮ ਨੇ ਲਿਖ ਕੇ ਦਿੱਤਾ ਕਿ ਬਹੁਤ ਬੁਰੀ ਤਰੀਕੇ ਨਾਲ ਕੁੱਟਿਆ ਮਾਰਿਆ ਗਿਆ ਹੈ। ਤੇ ਤੁਸੀਂ ਇਸ ਤੋਂ ਹਿਸਾਬ ਲਗਾ ਸਕਦੇ ਜੀ, ਅਗਰ 7 ਮਹੀਨੇ ਬਾਅਦ ਵੀ ਨਿਸ਼ਾਨ ਆ ਨੌਦੀਪ ਕੌਰ ਦੀ, ਅਜੇ ਤੱਕ ਨਿਸ਼ਾਨ ਪਏ ਨੇ, ਤੇ ਇਸ ਤਰ੍ਹਾਂ ਦੇ ਕਿਤਨਾ ਇਹਨਾਂ ਨਾਲ ਤਸ਼ੱਦਦ ਕੀਤੀ ਗਈ ਹੋਊਗੀ। चलो मैं एक छोटा ब्रेक ले लाँ, मनजिंदर सिरसा वापस आ रहे हैं। ब्रेक तो बाद मनजिंदर सिरसा तो यह सवाल भी होंगे उन्होंने मुखालफत क्यों की जा रही है, तो सवाल यह भी होगा लाल किला हिंसा मामले के जोड़ा सब कुछ इन्ना व्डा बना दिता गया उस विच दिल्ली कमेटी कर की रही है। वापस आ रहे हैं। एक बार तुहाडा स्वागत करते हैं। मनजिंदर सिरसा साडे नाल मौजूद है कि मनजिंदर सिरसा हरां दी पार्टी ने भारतीय जनता पार्टी नूं भी छड्ड दित्ता सी इस पूरे मामले दे विच, अलायंस तोड़ दित्ता सीगा, उह सारे सवाल होणगे। पर लाल किला हिंसा मामले विच मनजिंदर सिरसा जिहड़े लाल किला हिंसा मामले विच बड़े सवाल चुके गए हैं, तो उन्हां सवालों के विचाले मुंडे भी चुके जा रहे हैं। मैं सुरूप नगर का जिक्र कर रहा मनजिंदर सिरसा, तुसीं सर उस मामले च की कर रहे हो? ਸਰੂਪ ਨਗਰ ਦੇ ਅੰਦਰ ਜਿਹੜੇ ਮੁੰਡੇ ਚੁੱਕੇ ਗਏ ਉਸਦੇ ਅੰਦਰ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਨਹੀਂ ਦਿੱਤੀ ਖੁਦ ਜਾ ਕੇ ਪੁਲਿਸ ਸਟੇਸ਼ਨ 'ਚ ਪੇਸ਼ ਹੋ ਗਏ, ਉਹਨਾਂ ਦੀਆਂ ਜ਼ਮਾਨਤਾਂ ਕਰਾਈਆਂ, ਔਰ ਜਿਹੜੇ ਲੋਕ ਨੇ ਸਾਡੇ ਕੋਲ ਪਹੁੰਚ ਗਏ ਉਹਨਾਂ ਨੂੰ ਅਸੀਂ ਅਰੈਸਟ ਨਹੀਂ ਹੋਣ ਦਿੱਤਾ, ਉਹਨਾਂ ਦੀ ਐਂਟੀਸਪੇਟਰੀ ਬੇਲ ਕਰਾਈਆਂ। ਮੈਂ ਤੁਹਾਨੂੰ ਜ਼ਰੂਰ KPG ਤੁਹਾਡੇ ਟੀ ਵੀ ਚੈਨਲ ਦੇ ਉੱਤੇ ਜਸਟ TV 'ਤੇ ਕਹਿ ਜ਼ਰੂਰ ਇਹ ਕਹਿਣਾ ਚਾਹੁੰਦਾ ਹੈ, ਅਸੀਂ ਵਾਰ ਵਾਰ ਇਹ ਕਿਹਾ ਅੱਜ ਫਿਰ ਕਹਿੰਦੇ ਹਾਂ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ 'ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਆਫਿਸ ਆ, ਜਿਹੜੇ ਨੇ ਆ ਕੇ ਸਾਡੀ ਜਾਣਕਾਰੀ 'ਚ ਇੱਥੇ ਜਾਣਕਾਰੀ ਪਾਤੀ ਵੀ ਮੇਰੇ 'ਤੇ ਆ ਗੱਲ ਹੋ ਰਹੀ ਹੈ, ਅਸੀਂ ਉਹਨੂੰ ਜਾਂ ਤੇ ਜਾ ਕੇ ਆਪ ਪੁਲਿਸ ਸਟੇਸ਼ਨਾਂ 'ਚ ਬੈਠੇ, ਮੈਂ ਆਪ ਕ੍ਰਾਈਮ ਦੇ ਆਫਿਸਾਂ 'ਚ ਗਿਆ ਹਾਂ, ਮੈਂ ਉਹਨਾਂ ਨੂੰ ਛੁਡਾ ਕੇ ਲੈ ਕੇ ਆਇਆ, ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ, ਔਰ ਜੇਕਰ ਮੈਨੂੰ ਇਹ ਖਦਸਾ ਲੱਗਾ ਕਿ ਇੱਥੇ ਕਾਰਵਾਈ ਹੋ ਸਕਦੀ ਆ, ਮੈਂ ਉਹਨੂੰ ਥਾਣੇ ਵੀ ਨਹੀਂ ਲੈ ਕੇ ਗਿਆ, ਉਹਨਾਂ ਦੀ ਜ਼ਮਾਨਤਾਂ ਕਰਾਈਆਂ, ਐਂਟੀਸਪੇਟਰੀ ਬੇਲਾਂ ਕਰਾਈਆਂ, ਅੱਜ ਵੀ ਹੁਣੇ ਵੀ 4 ਲੋਕਾਂ ਦੀ ਐਂਟੀਸਪੇਟਰੀ ਬੇਲ ਕਰਾਈ ਆ। ਸੋ ਕਿਸੇ ਵੀ ਬੰਦੇ ਨੂੰ ਅਸੀਂ ਹੁਣ ਤੱਕ ਜਿਹੜਾ ਸਾਡੀ ਜਾਣਕਾਰੀ 'ਚ ਆ ਗਿਆ ਉਸਨੂੰ ਅੰਦਰ ਹੋਣ ਨਹੀਂ ਦਿੱਤਾ। ਤੁਹਾਡੇ ਵਿਰੋਧੀ ਕਹਿੰਦੇ ਆ ਸਿਰਸਾ ਸਾਹਿਬ, ਕਹਿੰਦੇ ਜਦੋਂ ਜਾਗੋ ਜਾਗਦੀ ਹੈ ਤਾਂ ਮਨਜਿੰਦਰ ਸਿਰਸਾ ਪਿੱਛੇ ਤੁਰ ਪੈਂਦੇ ਆ, ਪਹਿਲਾਂ ਸੁੱਤੇ ਰਹਿੰਦੇ ਆ। ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਮੈਂ ਤੇ ਕੁਛ ਕਿਸੇ ਦੇ ਸਵਾਲਾਂ ਦੇ ਕਿਸੇ ਨੂੰ ਦੇ ਕ੍ਰਿਟੀਸਾਈਜ਼ ਕਰਨ 'ਚ ਯਕੀਨ ਹੀ ਨਹੀਂ ਕਰਦਾ ਹੈਗਾ। ਮੈਂ ਤੇ ਕੇਵਲ ਇੰਨਾ ਜਾਣਦਾ ਹੈ ਕਿ ਜਿਹੜੇ ਲੋਕ ਡਰ ਗਏ ਨੇ ਅੱਜ BJP ਦੇ ਖਿਲਾਫ਼ ਨਹੀਂ ਬੋਲ ਸਕਦੇ, ਜਿਨ੍ਹਾਂ ਦੀ ਜਾਨ ਨਿਕਲਦੀ ਆ BJP ਨੂੰ ਮਾੜਾ ਕਹਿੰਦੇ ਆ, ਜਿਨ੍ਹਾਂ ਦੀ ਜਾਨ ਨਿਕਲਦੀ ਆ ਕਿ ਜੇ ਸਰਕਾਰ ਦੇ ਖਿਲਾਫ਼ ਕੁਛ ਬੋਲੇ ਸਰਕਾਰ ਅੰਦਰ ਦੇ ਦੂਗੀ, ਜਿਹੜੇ ਕਿਸਾਨ ਅੰਦੋਲਨ ਦੇ ਅੰਦਰ ਇੱਕ ਵਾਰ ਵੀ ਆਪਣੀ ਭੂਮਿਕਾ ਨਹੀਂ ਨਿਭਾ ਸਕੇ, ਜਿਹੜੇ ਕਿਸਾਨੀ ਦੇ ਹੱਕ 'ਚ ਇੱਕ ਵਾਰ ਨਹੀਂ ਭੁਗਤ ਸਕੇ, ਜਿਹੜੇ ਕਿਸਾਨੀ ਦੇ ਹੱਕ 'ਚ ਇਹ ਨਹੀਂ ਕਹਿ ਸਕੇ ਕਿ ਕਾਲੇ ਕਾਨੂੰਨ ਨੇ ਔਰ ਇਹ ਕਾਲੇ ਕਾਨੂੰਨ ਜ਼ਬਰ ਔਰ ਜ਼ੁਲਮ ਵਾਲੀ ਸਰਕਾਰ ਨੇ ਲਾਗੂ ਕੀਤੇ ਨੇ, ਅਗਰ ਉਹ ਕੁਛ ਬੋਲਦੇ ਨੇ ਤਾਂ ਉਹਨਾਂ ਨੂੰ ਜਵਾਬ ਦੇਣ ਦੀ ਲੋੜ ਆ ਮੈਨੂੰ ਨੇ। ਉਹ ਤਾਂ ਮਿਸਟਰ GK ਦੇ ਕਹਿੰਦੇ ਆ ਮਨਜਿੰਦਰ ਸਿਰਸਾ ਨਹੀਂ ਬੋਲਦੇ ਪਏ BJP ਦੇ ਖਿਲਾਫ਼, ਪਤਾ ਨਹੀਂ ਕੀ ਗੱਲ ਆ, ਚੁੱਪ ਕਿਉਂ ਬੈਠੇ ਆ? ਪਤਾ ਨਹੀਂ, ਤੁਸੀਂ ਮੇਰੇ ਸਾਰੇ, ਮੈਂ ਦਿੱਲੀ ਦੇ ਦੇਸ਼ ਦੇ ਹਰ TV ਚੈਨਲ ਤੇ ਇਕੱਲਾ ਮਨਜਿੰਦਰ ਸਿੰਘ ਸਿਰਸਾ ਬੋਲਦਾ, ਮੇਰੇ ਇਲਾਵਾ ਅੱਜ ਤੱਕ ਕਦੇ ਕੋਈ ਨੈਸ਼ਨਲ ਚੈਨਲ ਤੇ ਆ ਕੇ ਬੋਲਣ ਦੀ ਹਿੰਮਤ ਨਹੀਂ ਰੱਖਦਾ। ਜੇਕਰ ਮੇਰੇ ਇਲਾਵਾ ਕੋਈ ਇੱਕ ਵੀ ਬੰਦਾ ਕਿਸੇ ਨੈਸ਼ਨਲ ਚੈਨਲ ਤੇ ਬੋਲਿਆ ਹੋਵੇ, ਮੈਂ ਜ਼ਰੂਰ ਚਾਹੁੰਦਾ ਕਿ ਉਹ ਮੈਨੂੰ ਕਲਿਪਿੰਗ ਭੇਜੀ ਜਾਵੇ, ਮੈਂ ਵੀ ਦੇਖਣਾ ਚਾਹੁੰਦਾ ਕਿ ਉਹ ਕੀ ਬੋਲਿਆ ਸੀ ਅਤੇ ਕਿਹੜੇ ਚੈਨਲ ਤੇ ਬੋਲਿਆ ਸੀਗਾ। ਔਰ ਦੇਸ਼ ਦਾ ਐਸਾ ਕੋਈ ਚੈਨਲ ਨਹੀਂ ਜਿਸ 'ਤੇ ਰੋਜ਼ ਸ਼ਾਮ ਨੂੰ ਜਾ ਕੇ 5 ਵਜੇ ਤੋਂ ਲੈ ਕੇ 8 ਵਜੇ ਤੱਕ ਮੈਂ ਆਪਣੇ ਕਿਸਾਨਾਂ ਨੂੰ ਨਾ ਡਿਫੈਂਡ ਕਰਦਾ ਹੋਵਾਂ। ਉਹ ਤਾਂ ਕਹਿੰਦੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਹਰ ਜਿਹੜਾ ਭੜਕਾਊ ਭਾਸ਼ਣ ਹੋਇਆ 27 ਤਰੀਕ ਨੂੰ, ਅਤੇ ਉਦੋਂ ਮਨਜਿੰਦਰ ਸਿੰਘ ਸਿਰਸਾ ਚੁੱਪ ਰਹੇ ਆ, ਉਹਨਾਂ 'ਤੇ ਕੋਈ ਉਹਨਾਂ ਨੇ ਕੰਪਲੇਂਟ ਨਹੀਂ ਦਰਜ ਕਰਾਈ, ਕੋਈ ਕੁਛ ਨਹੀਂ ਕਰਾਇਆ, ਕਿਉਂ? ਬਿਲਕੁਲ, ਮੈਂ ਕੰਪਲੇਂਟ ਵੀ ਦਰਜ ਕਰਾਈ ਔਰ ਮੈਂ ਬਾਹਰ ਇਕੱਲਾ ਆਦਮੀ ਸੀ ਜਿਹਨੇ CP ਨੂੰ ਉਸੇ ਵੇਲੇ ਫੋਨ ਕਰਕੇ ਕਿਹਾ ਕਿ ਜੇਕਰ ਤੁਸੀਂ ਇਹ ਕੰਮ ਨਹੀਂ ਕੀਤਾ ਸੀ ਵੀ ਸੜਕ 'ਤੇ ਬਾਹਰ ਉਤਰ ਕੇ ਆਵਾਂਗੇ। ਮੈਂ ਫਿਰ ਦੁਬਾਰਾ ਤੁਹਾਡੇ TV ਚੈਨਲ 'ਤੇ ਕਹਿਣਾ ਚਾਹੁੰਦਾ, ਮੈਨੂੰ ਤਾਂ UP 'ਚ ਅਰੈਸਟ ਕੀਤਾ ਗਿਆ, ਮੈਂ UP 'ਚੋਂ ਲੋਕ ਇਕੱਠੇ ਕਰਕੇ ਲੈ ਕੇ ਆਇਆ। ਜਿਹੜੇ ਲੋਕ ਮੇਰੇ 'ਤੇ ਸਵਾਲ ਚੁੱਕਦੇ ਉਹਨਾਂ ਨੂੰ ਸਿਰਫ ਇੱਕ ਪੁੱਛ ਲਓ ਵੀ ਤੁਸੀਂ ਕਿਹੜੇ ਦਿਨ ਕਿਹੜੀ ਜਗ੍ਹਾ 'ਤੇ ਕਿੱਥੇ ਪ੍ਰੋਟੈਸਟ ਅੰਦਰ ਸ਼ਾਮਲ ਹੋਏ ਸੀਗੇ, ਕਿਹੜੀ ਜਗ੍ਹਾ 'ਤੇ ਹੋਏ ਸੀ, ਉਸ ਜਗ੍ਹਾ ਦਾ ਨਾਮ ਦੱਸ ਦਿਓ ਜਿੱਥੇ ਤੁਸੀਂ ਬਿਆਨ ਦਿੱਤਾ ਸੀ। ਕੋਈ ਨਹੀਂ, ਇੱਥੇ ਨਾ ਦਿਓ, ਹੁਣ ਪੁਰਾਣਾ ਬਿਆਨ ਦੀ ਕੋਈ ਵੀਡੀਓ ਭੇਜ ਦਿਓ ਜਿੱਥੇ ਤੁਸੀਂ ਕੀਤਾ, ਕਿਉਂਕਿ ਜਾਣ ਹੀ ਨਹੀਂ ਹੈਗੀ, ਮਾਫ਼ ਕਰਨਾ ਮੈਨੂੰ ਤੇ ਮੇਰਾ ਤੇ ਤੁਸੀਂ, ਅਗਰ ਮੈਨੂੰ ਸਵਾਲ ਤਾਂ ਪੁੱਛੋ ਤੁਸੀਂ, ਜੇਕਰ ਤੁਸੀਂ ਮੈਨੂੰ ਨਾ ਦੇਖ ਰਹੇ ਹੋ, ਕਿਆ ਤੁਸੀਂ KPG ਕਹਿ ਸਕਦੇ ਜੇ ਕਿ ਰੋਜ਼ ਮੈਂ ਤੁਹਾਨੂੰ ਨਹੀਂ ਦਿਖਦਾ? ਜੇ ਤੁਹਾਨੂੰ ਨਹੀਂ ਦਿਖਦਾ ਤੇ ਮੈਨੂੰ ਲੱਗਦਾ ਤੁਸੀਂ ਮੈਨੂੰ ਅੱਜ TV ਤਾਂ ਨਾ ਲੈਂਦੇ। ਮਨਜਿੰਦਰ ਸਿਰਸਾ, ਮੈਂ ਤਾਂ ਸਵਾਲਾਂ ਦੇ ਜਵਾਬ ਲੈਣੇ, ਉਹਨਾਂ ਨੂੰ ਮੈਂ ਸਵਾਲ ਕਰ ਲਊਂਗਾ ਜਿਹੜੇ ਸਵਾਲ ਤੁਸੀਂ ਉਹਨਾਂ ਨੂੰ ਚੱਕ ਰਹੇ ਹੋ, ਜਿਹੜੇ ਤੁਹਾਡੇ ਦੇ ਸਵਾਲ ਚੁੱਕੇ ਜਾ ਰਹੇ ਮੈਂ ਅੱਜ ਉਹਨਾਂ ਦੇ ਜਵਾਬ ਲੈ ਰਿਹਾ। ਸਿਰਸਾ ਸਾਹਿਬ, ਉਹ ਵੀ ਕਹਿੰਦੇ ਆ ਗੁਰੂ ਤੇਗ ਬਹਾਦਰ ਸਾਹਿਬ ਮੈਮੋਰੀਅਲ ਦੇ ਵਿੱਚ ਜਿਹੜੀ ਘਟਨਾ ਹੁੰਦੀ ਹੈ ਉੱਥੇ ਵੀ ਤੁਸੀਂ ਚੁੱਪ ਰਹਿੰਦੇ ਹੋ, ਨਿਸ਼ਾਨ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੁਸੀਂ ਚੁੱਪ ਰਹਿੰਦੇ ਹੋ, ਕਿਉਂ? ਮੈਂ ਹੁਣ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਊਂਗਾ। ਸਾਰੇ ਦੇਸ਼ ਔਰ ਦੁਨੀਆ ਜਾਣਦੀ ਕਿ ਵਾਹਦ ਇੱਕ ਮਨਜਿੰਦਰ ਸਿੰਘ ਸਿਰਸਾ ਜਿਹੜਾ ਇਸ ਲੜਾਈ ਨੂੰ ਲੜ ਰਿਹਾ, ਇਹੀ ਘਬਰਾਹਟ ਹੋਣ ਲੱਗਦੀ। ਬਾਕੀ ਮੈਂ ਫਿਰ ਕਹਿ ਰਿਹਾ, ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਜਵਾਬ ਦੇਣ ਲਾਇਕ ਹੀ ਨਹੀਂ ਸਮਝਦਾ ਕਿ ਉਸ ਦੀ ਗੱਲ ਦਾ ਕੋਈ ਜਵਾਬ ਦਿੱਤਾ। ਜੇ ਕੋਈ ਸੰਗਤ ਦਾ ਸਵਾਲ ਹੈਗਾ ਮੈਂ ਜ਼ਰੂਰ ਦੇਊਂਗਾ, ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਸ ਲੜਾਈ 'ਚੋਂ ਉਹ ਆਪਣੇ ਆਪ ਨੂੰ ਬਾਹਰ ਰੱਖਣਾ ਚਾਹੁੰਦੇ ਨੇ। ਔਰ ਮੈਂ ਬੜਾ ਸਪਸ਼ਟ ਤੁਹਾਡੇ TV ਚੈਨਲ 'ਤੇ ਕਹਿਣਾ ਹੈ, ਉਹ BJP ਦੇ ਨਾਲ ਮੀਟਿੰਗਾਂ ਕਰਦੇ ਨੇ, ਉਹ BJP ਨੂੰ ਵੋਟਾਂ ਮੰਗਦੇ ਨੇ, BJP ਦੇ ਲੋਕ ਉਹਨਾਂ ਵਾਸਤੇ ਕਰ ਕਰ ਵੋਟਾਂ ਮੰਗਣ ਜਾ ਰਹੇ। ਮੈਂ ਤੁਹਾਡੇ TV ਚੈਨਲ ਦੇ ਉੱਤੇ ਕਹਿ ਰਿਹਾ, ਮੈਂ ਅੱਜ ਵੀ ਕਹਿ ਰਿਹਾ,
मैं कोई नवी गल तुहाडे टीवी चैनल ते नहीं कहूँगा, मैं केवल ये कहूँगा मैं जिन्नियां टीवी दी अज तक तकरीबन 200 तो ज़्यादा मैं डिबेटा कर चुके हैं नैशनल चैनल पर, मैं सरदार जी के साहब एक दिन का टाइम दस दे और एक दिन एक का दो नहीं केवल एक एक दसन कि वो कि चैनल पर जाके तो उन्होंने डिफेंड किया किसानी को, किड़े मंच तो जाके उन्होंने डिफेंड किया किसानी को, तो क्यों हूँ तक चुप ने और उन्होंने अपने टीवी चैनल पर आके एक बार कह दें कि काले कानून ने बीजेपी जबर और जुल्म ढा रही है और असी किसी सूरत अंदर ऐसी पार्टी के नाल चिमटे नाल भी हाथ लाना पसंद नहीं करा, को एक बार कह के दिखा दो। तुम दोनों आमो सामने बैठ सकते हो सर इसे टीवी चैनल पर? मैं तो हजारा मिनट जिते मर्जी बिठाया जाए मिनट कोई दिक्कत नहीं। जे मैं मनजीत सिंह जी के पुछना तो आमो सामने बैठ जाओगे? 100% ही बैठा। चलो मैं कोशिश करूंगा, मैं पूछूंगा। बैठा सर साहब तो सुनो। हाँ जी, पर एक गल सुनो, उन्होंने कहो जी आंकड़े लैके आना, खाली मुंह जबानी गल ना करन कि उस दिन जिदन बैठणगे आंकड़े लैके बैठणगे किहदी जमानत कराई किहदे वास्ते हो गए। एक नवा एक कंसैप्ट शुरू हो गया है, एक नवा कंसैप्ट शुरू हो गया है दिल्ली अंदर। असी चिट्ठी लिखी, ये चिट्ठिया लिखण का जिहड़ा कंसैप्ट है ये नवा आ गया दिल्ली च, जिवें आपां प्रधानमंत्री हुई राष्ट्रपति आपां चिट्ठी लिखी, चिट्ठिया तो लोग कूड़ेदान च सुट दिंदे ने खोलदे भी नहीं हैगे। प्रैक्टिकली कौम वास्ते की कीता वो दसण जरूर दसण। सिरसा तुम वार बार कह रहे हो कि बीजेपी नालों मीटिंगा करते हैं, तो बीजेपी नाल हुण कोई वाह वास्ता नहीं है सर? चलो असी तो लाइन सी तोड़ता और फिर जो ये हालात बन जाए कि किसान 150 तो ज्यादा किसान सुसाइड करने मजबूर हो जाए शहीद हो जाए, सानू सिखां नू साडे पवित्र स्थान पाकिस्तान जाण तो रोकता जाए वो शहादत वाले समय के उत्ते, तो उस पार्टी नाल किवें नाता रखा जा सकता है? ਤੁਹਾਡੀ ਪਾਰਟੀ ਸਰ ਕੌਂਸਲਰ ਹੈਗੇ ਬੀਜੇਪੀ ਦੇ ਇਸ ਵਕਤ ਜਾਂ ਉਹਨਾਂ ਨੇ ਛੱਡਤੇ ਬੀਜੇਪੀ ਦੇ ਕੌਂਸਲਰਸ਼ਿਪ ਛੱਡ? ਅਸੀਂ ਕੱਢਤੇ ਜੀ ਆਪਣੀ ਪਾਰਟੀ ਚੋਂ ਕੱਢਤਾ ਉਹਨਾਂ ਨੂੰ। ਕਿੰਨੇ ਦੋ ਜਣਿਆਂ ਨੂੰ ਕੱਢਿਆ ਸਰ? ਦੋ ਨੂੰ ਕੱਢਤਾ ਜੀ, ਜਿਹੜਾ ਉਹ ਮਨਜੀਤ ਜੀ ਕੇ ਨਾਲ ਹੁੰਦੇ ਨੇ ਅੱਜ ਕੱਲ। ਅੱਛਾ, ਤੇ ਬਾਕੀ ਬੀਜੇਪੀ ਦੇ ਕੌਂਸਲਰ ਨੇ ਉਹ ਢੀਂਡਸਾ ਸਾਹਿਬ ਔਰ ਮਨਜੀਤ ਜੀ ਕੇ ਜਿਨ੍ਹਾਂ ਰੋਜ਼ ਤੁਹਾਨੂੰ ਨਾਲ ਚੱਲਦੇ ਦਿਖਾਈ ਦੇਣਗੇ ਉਹਨਾਂ ਨੂੰ ਪੁੱਛੋ ਜੇ ਸਵਾਲ ਜ਼ਰੂਰ। ਤੁਹਾਡੀ ਪਾਰਟੀ ਦਾ ਹੁਣ ਕੋਈ ਨੁਮਾਇੰਦਾ ਬੀਜੇਪੀ ਟਿਕਟ ਤੇ ਕੌਂਸਲਰ ਜਿੱਤਿਆ ਹੋਇਆ ਹੈਗਾ ਜਾਂ ਨਹੀਂ ਹੈਗਾ? ਕੱਢ ਦਿੱਤਾ ਜੀ ਅਸੀਂ, ਉਹ ਮਨਜੀਤ ਜੀ ਕੇ ਨਾਲ ਹੁੰਦੇ ਨੇ। ਕੁੱਲ ਕਿੰਨੇ ਕੌਂਸਲਰ ਸੀ ਸਰ ਬੀਜੇਪੀ ਦੇ ਤੁਹਾਡੀ ਪਾਰਟੀ 'ਚ? ਦੋ ਲੋਕ ਸੀ ਜੀ, ਤਿੰਨ ਲੋਕ ਸੀਗੇ, ਇੱਕ ਨੇ ਛੱਡ ਦਿੱਤਾ ਸੀਗਾ ਜਿਹੜੀ ਹਰਮੀਤ ਕਾਲਕੇ ਦੀ ਵਾਈਫ ਨੇ ਛੱਡ ਦਿੱਤਾ ਸੀਗਾ, ਦੋ ਕੌਂਸਲਰਾਂ ਨੇ ਛੱਡਣ ਤੋਂ ਮਨਾ ਕਰ ਦਿੱਤਾ ਸੀਗਾ, ਉਹਨਾਂ ਨੂੰ ਅਸੀਂ ਕੱਢ ਦਿੱਤਾ। ਠੀਕ ਹੈ ਮਨਜੀਤ ਸਿੰਘ ਸਿਰਸਾ, ਲਾਲ ਕਿਲ੍ਹਾ ਹਿੰਸਾ ਮਾਮਲੇ ਤੁਸੀਂ ਕਹਿ ਰਹੇ ਹੋ, ਸੰਗਤ ਦੇ ਸਵਾਲ ਮੈਂ ਤੋਂ ਜ਼ਰੂਰ ਪੁੱਛੋ। ਸੰਗਤ ਇਹ ਸਵਾਲ ਕਰ ਰਹੀ ਹੈ ਕਿ ਸਰੂਪ ਨਗਰ ਦੇ ਮਾਮਲੇ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਸਾਡੀ ਬਾਂਹ ਨਹੀਂ ਫੜੀ, ਉਹ ਸੰਗਤ ਨੂੰ ਕੀ ਜਵਾਬ ਦਿਓਗੇ ਮਨਜਿੰਦਰ ਸਿੰਘ ਸਿਰਸਾ? ਮੈਂ ਸਰੂਪ ਨਗਰ ਦਾ ਸਵਾਲ ਲੈ ਰਿਹਾ ਸਰ। ਨਹੀਂ ਪਰ ਉਹ ਕਿਹੜੀ ਸੰਗਤ ਆ, ਮੈਨੂੰ ਨਾਮ ਦੱਸੋ ਕਿਸ ਮੁੰਡੇ ਦੀ ਗੱਲ ਕਰ ਰਹੀ ਜੀ? ਇੱਕ ਵੀ ਬੰਦਾ ਨਹੀਂ ਹੈਗਾ, ਮੇਰੇ ਫੇਸਬੁੱਕ ਤੇ ਜਾਓ, ਪਰਸੋਂ ਦੀਆਂ ਫੋਟੋਆਂ, ਪਰਸੋਂ ਵੀ ਸਾਰੇ ਮੇਰੇ ਨਾਲ ਹੀ ਸੀ, ਮੈਂ ਸਭ ਦੀ ਜ਼ਮਾਨਤ ਮੈਂ ਹੀ ਕਰਾਈ। ਮਨਿੰਦਰ ਦਾ ਨਾਮ ਦੱਸੋ, ਮਨਿੰਦਰ ਦੇ ਕੇਸ ਵਿੱਚ ਕਹਿੰਦੇ ਗੱਤਕਾ ਖੇਡਦੇ ਉੱਥੇ ਖੰਡੇ ਬਰਾਮਦ ਕਰਤੇ ਤੇ ਕਿਰਪਾਨਾਂ, ਇਹ ਸਾਰੇ ਕੇਸ ਉਹਨਾਂ ਤੇ ਪਾਏ ਗਏ ਆ, ਤੁਸੀਂ ਇਹਨਾਂ ਤੋਂ ਅਵੇਅਰ ਹੋ? ਨਹੀਂ ਤੇ ਫਿਰ ਉਹ ਤੇ ਕੀ ਮੁਕਦਮਾ ਨੂੰ ਅਰੈਸਟ ਕੀਤਾ ਮੌਕੇ ਤੇ, ਮੈਨੂੰ ਪਤਾ ਉਹਦੇ ਘਰੋਂ ਜਾ ਕੇ ਅਰੈਸਟ ਕਰਕੇ ਲੈ ਕੇ ਆਏ ਨੇ ਉਹਨੂੰ, ਪਰ ਉਹਤੇ ਗੱਤਕਾ ਸਾਹਮਣੇ ਖੇਡਦਾ ਪਿਆ ਸੀ, ਇਹਦੇ 'ਚ ਮਨਜਿੰਦਰ ਸਿੰਘ ਸਿਰਸੇ ਨੇ ਕੀ ਕਰਨਾ ਹੈ? ਜਦੋਂ ਮੈਂ ਕੇਸ ਲੜਦਾ ਪਿਆ ਉਹ ਤਾਂ ਮੈਂ ਸਭ ਦੇ ਕੇਸ ਲੜਦਾ ਜਿਹੜੇ ਵੀ ਅੰਦਰ ਹੋਏ ਨੇ। ਤੁਸੀਂ ਉਹਨਾਂ ਨਾਲ ਖੜੇ ਹੋ? ਮੈਂ ਡਟ ਕੇ ਖੜਾ, ਤੁਸੀਂ ਮੈਨੂੰ ਨਾਮ ਪੁੱਛੋ ਹੋਰ ਕਿਹਦੇ ਨਾਲ, ਉਹਦੇ ਨਾਲ ਵੀ ਡਟ ਕੇ ਖੜਾ, ਸ਼ਰੇਆਮ ਖੜਾ, ਉਹਦੇ ਨਾਲ ਉਹਦੇ ਪਰਿਵਾਰ ਨਾਲ ਮੇਰੀ ਰੋਜ਼ ਗੱਲ ਹੁੰਦੀ ਆ। ਹੋਰ ਦੱਸੋ ਇਹਦੇ ਇਲਾਵਾ ਕਿਹੜਾ ਪੁੱਛਣਾ ਚਾਹੁੰਦੇ ਜੀ? ਲਾਲ ਕਿਲ੍ਹਾ ਹਿੰਸਾ, ਡਟ ਕੇ ਨਹੀਂ ਖੜਾ। ਠੀਕ ਹੈ, ਲਾਲ ਕਿਲ੍ਹਾ ਹਿੰਸਾ ਮਾਮਲੇ ਦੇ ਵਿੱਚ ਉਹ ਤਾਂ ਸੰਗਤ ਫੈਸਲਾ ਕਰੂਗੀ ਸਰ, ਉਹ ਤੁਹਾਡੇ ਜਵਾਬ ਸੁਣ ਰਹੇ ਆ ਸਾਰੇ, ਸਰੂਪਨਗਰ ਵਾਲਿਆਂ ਨੇ ਵੀ ਸੁਣਨਾ ਮੈਨੂੰ, ਉਹਨਾਂ ਨੇ ਸਵਾਲ ਭੇਜੇ ਸੀਗੇ। ਮਨਜਿੰਦਰ ਸਿਰਸਾ, ਲਾਲ ਕਿਲ੍ਹਾ ਹਿੰਸਾ ਮਾਮਲੇ ਵਿੱਚ ਦੀਪ ਸਿੱਧੂ ਤੇ ਲੱਖਾ ਸਥਾਨਾ ਦਾ ਜ਼ਿਕਰ ਹੁੰਦਾ, ਕੀ ਦਿੱਲੀ ਕਮੇਟੀ ਉਹਨਾਂ ਦੀ ਵੀ ਪੈਰਵਾਈ ਕਰੂਗੀ? ਮੈਂ ਦੀਪ ਸਿੱਧੂ ਨਾਲ ਵੀ ਗੱਲ ਕੀਤੀ ਸੀਗੀ ਔਰ ਉਹਨੂੰ ਮੈਂ ਅਸ਼ੋਰ ਕੀਤਾ ਕਿ ਕੋਈ ਤੇਰੇ ਨਾਲ ਖੜਾ ਹੋਵੇ ਨਾ ਖੜਾ, ਮੈਂ ਜੋ ਤੋਂ ਅਲਫਾਜ਼ ਕਹਿ ਰਿਹਾ ਜੋ ਮੈਂ ਤੁਹਾਡੇ ਟੀਵੀ ਚੈਨਲ ਤੇ ਦੱਸ ਰਿਹਾ। ਦੀਪ ਸਿੱਧੂ ਨੂੰ ਮੈਂ ਕਿਹਾ ਤੇਰੇ ਨਾਲ ਕੋਈ ਖੜਾ ਹੋਵੇ ਨਾ ਖੜਾ ਹੋਵੇ ਮੈਨੂੰ ਨਹੀਂ ਪਤਾ ਮੇਰੇ ਵੀਰ, ਪਰ ਅਸੀਂ ਡਟ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਮੈਂ ਤੇਰੇ ਨਾਲ ਡਟ ਕੇ ਖੜਾ ਹੈ, ਭਾਵੇਂ ਕਰੋੜ ਰੁਪਇਆ ਲੱਗ ਜਾਵੇ ਤੈਨੂੰ ਬਾਹਰ ਲੈ ਕੇ, ਜਿੱਡਾ ਮਰਜ਼ੀ ਵੱਡਾ ਵਕੀਲ ਖੜਾ ਕਰਨਾ ਪਵੇ, ਔਰ ਉਹਦੇ ਬ੍ਰਦਰ ਨਾਲ ਵੀ ਅਸੀਂ ਨਿਰੰਤਰ ਟੱਚ ਆ, ਜਿਹੜਾ ਵਕੀਲ ਜਿਵੇਂ ਸਾਨੂੰ ਕਹਿੰਦੇ ਨੇ ਅਸੀਂ ਹਰ ਤਰੀਕੇ ਨਾਲ ਡਟ ਕੇ ਖੜਾਂਗੇ, ਪਿੱਛੇ ਨਹੀਂ ਹਟਾਂਗੇ, ਆਪਣੀ ਕਮਿਊਨਿਟੀ ਪਿੱਛੇ ਕੁਝ ਵੀ ਕਰਾਂਗੇ। ਦਿੱਲੀ ਕਮੇਟੀ ਖੜੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਵੀ ਖੜਾ ਦੀਪ ਸਿੱਧੂ ਦੇ ਪਿੱਛੇ? ਨਹੀਂ, ਜਿੱਥੇ ਆਪਣੀ ਕਮਿਊਨਿਟੀ ਦੀ ਗੱਲ ਆ ਜੂਗੀ, ਸ਼੍ਰੋਮਣੀ ਅਕਾਲੀ ਦਲ ਤੇ ਆਪਣੀ ਕਮਿਊਨਿਟੀ ਦੀ ਹੀ ਨੁਮਾਇੰਦਗੀ ਕਰਦਾ ਹੈ ਨਾ, ਜਿਹੜੀ ਆਪਣੀ ਕਮਿਊਨਿਟੀ ਦੀ ਗੱਲ ਕਿੱਥੇ ਆ ਜੂਗੀ, ਉੱਥੇ ਤਾਂ ਕੋਈ ਵੀ ਪਾਰਟੀ ਨਹੀਂ ਪਿੱਛੇ ਹਟ ਸਕਦੀ, ਸ਼੍ਰੋਮਣੀ ਅਕਾਲੀ ਦਲ ਵੀ ਕਿਵੇਂ ਹਟ ਸਕਦਾ? ਚਲੋ ਇੱਕ ਹੋਰ ਛੋਟਾ ਬ੍ਰੇਕ ਲਊਂਗਾ ਸਿਰਸਾ ਸਾਹਿਬ, ਵਾਪਸ ਆਊਂਗਾ ਤੁਹਾਡੇ ਕੋਲ, ਹੋਰ ਸਵਾਲ ਵੀ ਲੈਣੇ ਆ ਇਹਨਾਂ ਸਵਾਲਾਂ ਦੇ ਵਿਚਾਲੇ। ਸਵਾਲ ਇਹ ਵੀ ਹੋਊਗਾ, ਟਰੈਕਟਰ ਪਰੇਡ ਤੋਂ ਬਾਅਦ 26 ਜਨਵਰੀ ਤੋਂ ਬਾਅਦ ਖੇਤੀ ਕਾਨੂੰਨ ਦਾ ਮੁੱਦਾ ਕਿਤੇ ਭੁੱਲਤਾ ਨਹੀਂ? ਟਰੈਕਟਰ ਪਰੇਡ ਤੋਂ ਬਾਅਦ ਜਿਹੜਾ ਹਿੰਸਾ ਵਾਲਾ ਸਾਰਾ ਇਹ ਘਟਨਾਕ੍ਰਮ
वापरिया तो जिस तरीके उसको पेश किया गया दिल्ली के सिख उदों की महसूस करते पे सके ये DSCMC के प्रधान तो सवाल पूछने लाजमी है तो वापस आके पूछूंगा जरूर। एक बार फिर थोड़ा स्वागत करते हैं व्यू पॉइंट में मनजिंदर सिंह सिरसा साडा मौजूद है कि मनजिंदर सिंह सिरसा तुहाडे ते सवाल ये उठ रहे हैं कि 25 तरीक नूं तुसीं फेसबुक ते पोस्ट पाउंदे हो कि मैं ट्रैक्टर परेड में हिस्सा लैन जा रहा तो 26-27 नूं तुसीं कित्थे सीगे ट्रैक्टर परेड में शामिल सी जी मैं बिल्कुल सवेरे सब तो पहला मैं सवेरे 8 बजे गाजीपुर पहुँच गया सी 8 बजे गाजीपुर फुल्लां दी वर्खा कराउण तो बाद असी मैं जगदीप सिंह कालो मनजीत सिंह औलख सरबजीत सिंह विरक गुरमीत सिंह पाठिया असी सारे मैंबर फिर उस तो बाद आउंदे आ जिहड़ी टिकरी कुंडली वाले पासे जिहड़ा जिहड़ा चिट्टी कनार रोड तो आउंदा फिर उत्थे आ के फुल्लां दी वर्खा कीती असी हर जगह तिन्ने बॉर्डरां ते फुल्लां दी बहुत वड्डी वर्खा दा और लंगरां दा इंतजाम कीता सी तिन्नां बॉर्डरां ते ਤੁਸੀਂ ਖੁਦ ਵੀ ਟਰੈਕਟਰ ਪਰੇਡ ਵਿੱਚ ਸ਼ਮੂਲੀਅਤ ਕੀਤੀ ਸੀ ਟਰੈਕਟਰ ਖੁਦ ਵੀ ਤੁਸੀਂ ਡਰਾਈਵ ਕੀਤਾ ਸੀ ਜਾਂ ਟਰੈਕਟਰ ਚਲਾਉਣ ਨਹੀਂ ਮੈਂ ਨਹੀਂ ਅਸੀਂ ਤਾਂ ਆਪਣੀ ਸੇਵਾ ਤੱਕ ਦੇ ਜੋ ਅਸੀਂ ਸੇਵਾ ਨਿਰੰਤਰ ਕਰਦੇ ਆ ਰਹੇ ਹਾਂ ਲੰਗਰਾਂ ਦੀ ਔਰ ਫੁੱਲਾਂ ਦੀ ਵਰਖਾ ਦੀ ਸੇਵਾ ਸੀ ਕੀਤੀ ਤੇ ਸਿਰਸ ਸਾਹਿਬ ਤੁਸੀਂ ਵਾਰ ਵਾਰ ਕਹਿ ਰਹੇ ਹੋ ਕਿ ਮੈਂ ਸਾਰੇ ਮਾਮਲੇ ਚੁੱਕਦਾ ਪਿਆ ਡਿਬਡਬਾ ਸਾਹਿਬ ਦੇ ਪੋਤੇ ਦਾ ਮਾਮਲਾ ਨਵਰੀਤ ਸਿੰਘ ਦਾ ਤੁਸੀਂ ਉਸ ਮਾਮਲੇ ਵਿੱਚ ਵੀ ਕਹਿੰਦੇ ਕੁਛ ਨਹੀਂ ਬੋਲਦੇ ਪਏ ਕਿਉਂ ਨਹੀਂ ਬੋਲਦੇ ਪਏ ਨਹੀਂ ਤੁਸੀਂ ਤੁਹਾਨੂੰ ਡਿਬਡਬਾ ਸਾਹਿਬ ਜਦੋਂ ਕਹਿਣਗੇ ਉਦੋਂ ਦੱਸਿਓ ਜੀ ਡਿਬਡਾ ਸਾਹਿਬ ਤਾਂ ਨਹੀਂ ਬੋਲਦੇ ਪਏ ਨਾ ਤੁਹਾਡੇ ਵਿਰੋਧੀ ਬੋਲਦੇ ਪਏ ਤੁਹਾਡੇ ਵਿਰੋਧੀ ਸਵਾਲ ਚੁੱਕਦੇ ਪਏ ਆ ਮੇਰੇ ਵਿਰੋਧੀਆਂ ਤੇ ਵਿਚਾਰੇ ਨੇ ਹੋਰ ਉਹਨਾਂ ਕੋਲ ਬੋਲਣ ਦੇ ਇਲਾਵਾ ਕੁਝ ਰਹਿ ਹੀ ਨਹੀਂ ਗਿਆ ਮੈਂ ਇਕੱਲਾ ਹੀ ਬੰਦਾ ਜਿਹਨੇ ਡਿਬਡੇਵਾਲ ਸਾਹਿਬ ਦੀ ਵੀ ਜਾ ਕੇ ਲੜਾਈ ਲੜੀ ਇਸ ਮੰਚਾਂ ਤੋਂ ਜਾ ਕੇ ਖੜੇ ਹੋ ਕੇ ਕਿਹਾ ਤੁਹਾਡੇ ਵਿਰੋਧੀਆਂ ਨੇ ਤਾਂ ਪਰਚੇ ਛਾਪ ਲਏ ਆ ਜੀ ਉਹਨਾਂ ਨੇ ਕੀ ਕੰਮ ਕੀਤੇ ਆ ਅੱਛੀ ਗੱਲ ਆ ਉਹ ਤਾਂ ਸੰਗਤ ਨੇ ਦੇਖਣਾ ਪਰਚੇ ਤੇ ਛਪਣੇ ਚਾਹੀਦੇ ਹਰ ਇੱਕ ਦੇ ਸਿਰਸਾ ਸਾਹਿਬ ਬੜੇ ਡਿਪਲੋਮੈਟਿਕ ਜਵਾਬ ਦੇ ਰਹੇ ਹੋ ਤੁਸੀਂ ਅੱਜ ਮੈਨੂੰ ਲੱਗਦਾ ਤੁਸੀਂ ਜਿਵੇਂ ਤੁਸੀਂ ਜਿਵੇਂ ਖੁੱਲ੍ਹ ਕੇ ਬੋਲਦੇ ਹੋ ਅੱਜ ਬੋਲਦੇ ਨਹੀਂ ਪਏ ਪਤਾ ਨਹੀਂ ਕਿਉਂ ਨਹੀਂ ਬੋਲਦੇ ਪਏ ਨਹੀਂ ਨਹੀਂ ਮੈਨੂੰ ਪੁੱਛੋ ਮੈਂ ਕਿਹੜੀ ਗੱਲ ਤੇ ਖੁੱਲ੍ਹ ਕੇ ਨਹੀਂ ਬੋਲਿਆ ਅੱਛਾ ਇੱਕ ਮੈਨੂੰ ਹੋਰ ਜਵਾਬ ਦਿਓ ਤੁਸੀਂ ਤਿਹਾੜ ਜੇਲ੍ਹ ਤੋਂ 3 ਜਣਿਆਂ ਦੀ ਜ਼ਮਾਨਤਾਂ ਹੋਈਆਂ ਸੀਗੀਆਂ ਤੁਹਾਡੇ ਵਿਰੁੱਧ ਕਾਂਗਰਸ ਨੇ ਉੱਥੇ ਪ੍ਰੈਸ ਕਾਨਫਰੰਸ ਕਰਤੀ ਸੀ ਉਹ ਮਾਮਲਾ ਕੀ ਸੀਗਾ ਉਹਦੇ ਅੰਦਰ ਇੱਕ ਕਾਂਗਰਸ ਦਾ ਵਕੀਲ ਵੀ ਸੀਗਾ ਔਰ ਮੈਂ ਉਹਨਾਂ ਨੂੰ ਮਨਾ ਕਰਤਾ ਕਿ ਅਸੀਂ ਕਿਸੇ ਕਾਂਗਰਸ ਦੇ ਵਕੀਲ ਨਾਲ ਨਹੀਂ ਖੜੇ ਹੋਵਾਂਗੇ ਉਹ ਚ ਅਮਰਵੀਰ ਸਿੰਘ ਸਾਡੇ ਭੁੱਲਰ ਐਡਵੋਕੇਟ ਸੀਗੇ ਸਰਦਾਰ ਅਮਰਵੀਰ ਸਿੰਘ ਭੁੱਲਰ ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਰਿਪ੍ਰੈਜ਼ੈਂਟ ਕਰਦੇ ਪਏ ਸੀ ਇੱਕ ਮਿਸਟਰ ਯਾਦਵ ਸੀ ਉਹ ਕਾਂਗਰਸ ਨੂੰ ਰਿਪ੍ਰੈਜ਼ੈਂਟ ਕਰਦੇ ਪਏ ਸੀ ਉਹਨਾਂ ਕਿਹਾ ਸੀ ਮੈਂ ਕਿਹਾ ਜੀ ਅਸੀਂ ਦਿੱਲੀ ਕਮੇਟੀ ਜਿਹੜੀ ਆ ਉਹ ਕਿਸੇ ਵੀ ਪਾਰਟੀ ਦੇ ਨਾਲ ਕਾਂਗਰਸ ਨਾਲ ਨਹੀਂ ਖੜੀ ਹੋ ਸਕਦੀ ਹੁਣ ਮੁੰਡੇ ਕਿੰਨੇ ਗਾਇਬ ਹੈ ਸਰ ਜੇਲ੍ਹਾਂ 'ਚ ਜੇਲ੍ਹਾਂ ਬਾਰੇ ਤਾਂ ਤੁਸੀਂ ਦੱਸ ਰਹੇ ਹੋ ਮੁੰਡੇ ਗਾਇਬ ਕਿੰਨੇ ਇਸ ਦੀ ਸੂਚਨਾ ਤੁਹਾਡੇ ਕੋਲ ਪਹੁੰਚੀ ਹੈ ਕੋਈ ਜਾਂ ਨਹੀਂ ਪਹੁੰਚੀ ਨਹੀਂ ਸਾਨੂੰ ਤਾਂ ਇੱਕ ਹੀ ਬੰਦੇ ਦੇ ਬਾਰੇ 'ਚ ਹੁਣ ਤਾਈਂ ਦੱਸਿਆ ਗਿਆ ਦੋ ਲੋਕ ਇੱਕ ਜੁਝਾਰ ਸਿੰਘ ਜਿਹੜਾ ਜਿਸਨੇ ਨਿਸ਼ਾਨ ਸਾਹਿਬ ਚੜਾਇਆ ਸੀ ਉਹਦੇ ਮਾਂ ਬਾਪ ਕਹਿ ਰਹੇ ਕਿ ਸਾਡਾ ਮੁੰਡਾ ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਗੱਲਬਾਤ ਨਹੀਂ ਹੋਈ ਉਹਨਾਂ ਦੇ ਪਿਤਾ ਜੀ ਔਰ ਉਹਨਾਂ ਦੇ ਮਾਤਾ ਜੀ ਕਹਿ ਰਹੇ ਸਾਨੂੰ ਨਹੀਂ ਪਤਾ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਕਦੇ ਗੱਲਬਾਤ ਨਹੀਂ ਕੀਤੀ ਔਰ ਉਸ ਤੋਂ ਇਲਾਵਾ ਇੱਕ ਬਜ਼ੁਰਗ ਨੇ ਜਿਹਨਾਂ ਦੀ ਬੇਟੀ ਨੇ ਦੱਸਿਆ ਹੈ ਕਿ ਉਹ 26 ਜਨਵਰੀ ਨੂੰ ਮਾਰਚ ਦੇ ਨਾਲ ਚੱਲੇ ਸੀਗੇ ਉਹਨਾਂ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਦੇ ਇੱਕ ਦੋਸਤ ਨੇ ਉਹਨਾਂ ਨੇ ਉਹਨਾਂ ਦੀ ਬੇਟੀ ਨੂੰ ਦੱਸਿਆ ਕਿ ਸ਼ਾਇਦ ਉਹ ਇਸ ਤਰਫ ਜਾ ਰਹੇ ਸੀਗੇ ਔਰ ਉਸ ਤੋਂ ਬਾਅਦ ਉਹ 26 ਤਰੀਕ ਤੋਂ ਬਾਅਦ ਅਜੇ ਤੱਕ ਲਾਪਤਾ ਨਹੀਂ ਉਹਨਾਂ ਦੇ ਬਾਰੇ 'ਚ ਕੁਛ ਨਹੀਂ ਪਤਾ ਚੱਲ ਸਕਿਆ ਇੱਕ ਹੀ ਨੇ ਜੋ ਸਾਡੀ ਜਾਣਕਾਰੀ 'ਚ ਹੈ ਇਹਦੇ ਇਲਾਵਾ ਸਾਨੂੰ ਨਹੀਂ ਅਜੇ ਤੱਕ ਕਿਸੇ ਨੇ ਵੀ ਦੱਸਿਆ ਕਿ ਸਾਡੇ ਘਰ ਦਾ ਪਰਿਵਾਰ ਫਲਾਣਾ ਮਿਸਿੰਗ ਆ ਮਨਜਿੰਦਰ ਸਿਰਸਾ ਵਿਦੇਸ਼ਾਂ ਤੋਂ ਤੁਹਾਡੇ ਤੱਕ ਪਹੁੰਚ ਹੋ ਰਹੀ ਹੈ ਕੋਈ ਕਿਸ ਤਰੀਕੇ ਨਾਲ ਇਹਨਾਂ ਮੁੰਡਿਆਂ ਦੇ ਮਾਮਲੇ ਵਿੱਚ ਜਿਹੜੇ ਜੇਲ੍ਹਾਂ ਵਿੱਚ ਆ ਇਹਨਾਂ ਬਾਰੇ ਕੋਈ ਪਹੁੰਚ ਹੋ ਰਹੀ ਹੈ ਤੁਹਾਡੇ ਤੱਕ ਨਹੀਂ ਸਾਨੂੰ ਹਰ ਕੋਈ ਪਹੁੰਚ ਕਰਦਾ ਪਿਆ ਬਹੁਤ ਸਾਰੇ ਲੋਕ ਵਿਦੇਸ਼ਾਂ ਤੋਂ ਚਿੰਤਾ ਕਰਦੇ ਪਏ ਨੇ ਕੋਈ ਕਹਿੰਦਾ ਅਸੀਂ ਫਾਈਨੈਂਸ਼ੀਅਲ ਹੈਲਪ ਕਰਨਾ ਚਾਹੁੰਦੇ ਅਸੀਂ ਕਿਹਾ ਨਹੀਂ ਕੋਈ ਕਹਿੰਦਾ ਵਕੀਲਾਂ ਲਈ ਪੈਸੇ ਭੇਜਣਾ ਚਾਹੁੰਦੇ ਅਸੀਂ ਕਿਹਾ ਨਹੀਂ ਅੱਜ ਵੀ ਸਾਨੂੰ ਫੋਨ ਆਏ ਸੀ ਕਿ ਅਸੀਂ ਉਹ ਜਿਹੜੇ ਜਿਨ੍ਹਾਂ ਦੀ ਸ਼ੋਰਟੀਆਂ ਦੀ ਲੋੜ ਆ ਸੀ 50,000 ਸ਼ੋਰਟੀਆਂ ਦਾ ਇੰਤਜ਼ਾਮ ਕਰਕੇ ਸਿਰਸਾ ਜੀ ਭੇਜਣਾ ਚਾਹੁੰਦੇ ਪੈਸੇ ਜੇ ਲੋੜ ਆ ਮੇਕਰ ਨਹੀਂ ਅਸੀਂ KP ਜੀ ਤੁਹਾਡੇ ਮਾਧਿਅਮ ਤੋਂ ਕਰਨਾ ਚਾਹੁੰਦੇ ਹਾਂ ਬਹੁਤ ਸਾਰੇ ਹਜ਼ਾਰਾਂ ਲੋਕ ਫੋਨ ਕਰ ਰਹੇ ਨੇ ਵਿਦੇਸ਼ਾਂ ਤੋਂ ਸਪੋਰਟ ਕਰਨ ਵਾਸਤੇ ਔਰ ਅਸੀਂ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਕੇਸ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਲੜ ਰਹੀ ਆ ਮੈਂ ਫਿਰ ਤੋਂ ਕਹਿਦਾ ਖਾਲੀ ਜਮਾਨਤ ਹੀ ਨਹੀਂ ਜਮਾਨਤ ਤੋਂ ਬਾਅਦ ਦੇ ਵੀ ਸਾਰੇ ਕੇਸ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਲੜ ਰਹੀ ਆ ਔਰ ਕੋਈ ਕਿਸੇ ਨੂੰ ਫੀਸ ਔਰ ਪੈਸਾ ਦੇਣ ਦੀ ਲੋੜ ਨਹੀਂ ਨਾ ਹੀ ਸਾਡੇ ਵਕੀਲਾਂ ਨੂੰ ਕਿਸੇ ਨੂੰ ਪੈਸੇ ਦੀ ਤੁਹਾਨੂੰ ਲੋੜ ਅਸੀਂ ਆਪ ਦੇਵਾਂਗੇ ਔਰ ਕੋਈ ਇਸ ਨਾਮ 'ਤੇ ਪੈਸਾ ਵੀ ਨਾ ਇਕੱਠਾ ਕਰੇ ਕੱਲ੍ਹ ਮੈਂ ਪਰਸੋਂ ਪੜ੍ਹ ਰਿਹਾ ਸੀਗਾ ਕਿਸੇ ਇੱਕ ਸੰਸਥਾ ਨੇ ਬਹੁਤ ਵੱਡਾ ਸਾਰਾ ਇੱਕ ਆਪਣਾ ਉਹ ਕ੍ਰੀਏਟਿਵ ਬਣਾ ਕੇ ਪਾਇਆ ਸੀ ਇੰਨੇ ਲੋਕ ਮਿਸਿੰਗ ਆ ਇੰਨੇ ਲੋਕਾਂ ਦੀਆਂ ਬੇਲਾਂ ਆਉਣੀਆਂ ਨੇ ਅਤੇ ਜਿਹੜਾ ਇਹ ਡੋਨੇਟ ਕਰੋ ਕੰਟਰੀਬਿਊਟ ਕਰੋ ਸੋ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹਰ ਕੇਸ ਦੇ ਲਈ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਲੜੂਗੀ ਇਸ ਵੇਲੇ ਭਾਈ ਮਹਿੰਦਰ ਸਿੰਘ ਜੀ ਖਾਲਸਾ ਜੀ ਨੂੰ ਜੰਮੂ ਤੋਂ ਲੈ ਕੇ ਆਉਂਦਾ ਉਹਨਾਂ ਦੇ ਨਾਲ ਮਨਿੰਦਰ ਸਿੰਘ ਨੂੰ ਲੈ ਕੇ ਆਉਂਦਾ ਉਹਨਾਂ ਦਾ ਵੀ ਪਰਿਵਾਰ
ਜਿਹੜਾ ਅਸੀਂ ਉਹਨਾਂ ਨੂੰ ਪਰਸੋਂ ਕੱਲ੍ਹ ਵੀ ਮਿਲਵਾਇਆ ਸੀ, ਉਹਨਾਂ ਦੇ ਨਾਲ ਮੈਂ ਟੱਚ ਆ, ਉਹਨਾਂ ਨੂੰ ਵਕੀਲ ਵੀ ਦੇਖ ਕੇ ਅਤੇ ਉਹਨਾਂ ਦੀ ਜ਼ਮਾਨਤ ਵੀ ਅਸੀਂ ਕਰ ਰਹੇ ਹਾਂ। ਸੋ ਉਹਨਾਂ ਨੇ ਵੀ ਸਾਨੂੰ ਪੁੱਛਿਆ ਸੀਗਾ ਕਿ ਕੋਈ ਬਾਹਰ ਤੋਂ ਲੋਕਾਂ ਦੇ ਫੋਨ ਆਏ ਸੀ ਕਿ ਉਹਨਾਂ ਵਾਸਤੇ ਫਾਈਨੈਂਸ਼ੀਅਲ ਹੈਲਪ ਦੀ ਲੋੜ ਆ, ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਖੁਦ ਲੜਾਈ ਲੜਾਂਗੇ। 26 ਜਨਵਰੀ ਤੋਂ ਬਾਅਦ ਮਨਸਨ ਸਿਰਸਾ ਦਿੱਲੀ ਦੇ ਲੋਕ ਥੋੜ੍ਹੇ ਡਰੇ ਹੋਏ ਮਹਿਸੂਸ ਕਰਦੇ ਸੀ ਤੁਹਾਡੇ ਤੋਂ ਅੱਜ ਕਿ ਇਹ ਸੂਚਨਾਵਾਂ ਪਹੁੰਚੀਆਂ ਹੋਣਗੀਆਂ ਮਨਸਨ ਸਿਰਸਾ, ਉਦੋਂ ਦਿੱਲੀ ਕਮੇਟੀ ਨੇ ਕੀ ਕੀਤਾ? ਬਿਲਕੁਲ ਬਹੁਤ ਡਰੇ ਡਰੇ ਨਹੀਂ ਸੀ, ਬਹੁਤ ਜ਼ਿਆਦਾ ਡਰੇ ਮਹਿਸੂਸ ਕਰ ਰਹੇ ਸੀ। ਔਰ ਸਾਨੂੰ ਨਿਕਲ ਕੇ ਬਾਹਰ ਮੈਨੂੰ ਖੁਦ ਨੂੰ ਜਾਣਾ ਪਿਆ, ਇਲਾਕਿਆਂ 'ਚ ਵੀ ਮੈਂ ਗਿਆ ਔਰ ਮੈਨੂੰ ਵੀਡੀਓ ਪਾਈਆਂ ਇਲਾਕਿਆਂ 'ਚ ਖੜ੍ਹੇ ਹੋ ਕੇ ਵੀ ਤੁਸੀਂ ਘਬਰਾਓ ਨਹੀਂ, ਠੀਕ ਆ, ਇੱਕ ਮਾਹੌਲ ਬਹੁਤ ਮਾੜਾ ਬਣਾਇਆ ਗਿਆ ਸੀ। ਕੇ ਪੀ ਜੀ ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਸੀਗਾ ਕਿ ਦਹਿਸ਼ਤ ਹੋ ਗਈ ਸੀਗੀ। ਔਰ ਉਸ ਤੋਂ ਬਾਅਦ ਇੱਕ ਕਾਲ ਦਿੱਤੀ ਗਈ ਇੱਕ ਸੰਸਥਾ ਵੱਲੋਂ ਕਿ ਅਸੀਂ ਪਾਰਲੀਮੈਂਟ ਦਾ ਘਿਰਾਵ ਕਰਾਂਗੇ, ਅਤੇ ਦਿੱਲੀ ਪੁਲਿਸ 'ਚ ਮੈਸੇਜ ਗਿਆ ਵੀ ਸ਼ਾਇਦ ਸਿੱਖ ਜਿਹੜੇ ਨੇ ਉਹਦਾ ਸਾਥ ਦੇਣਗੇ। ਔਰ ਇਹਨਾਂ ਨੇ ਗੁਰਦੁਆਰਿਆਂ ਦੇ ਬਾਹਰ ਬੈਰੀਕੇਟਿੰਗ ਕਰਕੇ ਉਹ ਉਹਦੇ ਨਾਲ ਇੰਨੀ ਜ਼ਿਆਦਾ ਦਹਿਸ਼ਤ ਹੋ ਗਈ, ਲੋਕ ਪੈਨਿਕ 'ਚ ਆ ਗਏ। ਅਤੇ ਉਸ ਵੇਲੇ ਫਿਰ ਅਸੀਂ ਮੈਂ ਦਿੱਲੀ ਕਮਿਸ਼ਨਰ ਪੁਲਿਸ ਨੂੰ ਕਿਹਾ ਕਿ ਤੁਸੀਂ ਆਪਣੀ ਪੁਲਿਸ ਵੱਲੋਂ ਆਫਿਸ਼ੀਅਲੀ ਤੌਰ 'ਤੇ ਅਨਾਊਂਸ ਕਰਾਓ, ਇਹ ਬਹੁਤ ਦਹਿਸ਼ਤ ਦਾ ਮਾਹੌਲ ਦੇ ਵਿੱਚ ਕ੍ਰੀਏਟ ਹੁੰਦਾ ਜਾ ਰਿਹਾ। ਅਸੀਂ ਆਪ ਵੀ ਲੋਕਾਂ ਨੂੰ ਐਡਰੈਸ ਕੀਤਾ ਔਰ ਲੋਕਾਂ ਨੂੰ ਇਸ ਗੱਲ ਦਾ ਸੰਯਮ ਦਵਾਇਆ ਕਿ ਘਬਰਾਉਣ ਦੀ ਲੋੜ ਨਹੀਂ। ਡੈਫੀਨੇਟਲੀ ਇੱਕ ਬਹੁਤ ਬਹੁਤ ਦਹਿਸ਼ਤ ਦਾ ਮਾਹੌਲ ਸੀਗਾ 26, 27, 28। ਮਿਸਟਰ ਸਿਰਸਾ, ਤੁਹਾਨੂੰ ਇਉਂ ਲੱਗਦਾ ਕਿ ਇਹ ਸਾਰੇ ਮੁੱਦੇ ਦੇ ਵਿਚਾਲੇ ਜਿਹੜਾ 26 ਜਨਵਰੀ ਵਾਲਾ ਘਟਨਾਕ੍ਰਮ ਹੈ, ਜਿਹੜਾ ਖੇਤੀ ਕਾਨੂੰਨ ਦਾ ਅਸਲ ਮੁੱਦਾ, MSP ਦੇ ਕਾਨੂੰਨ ਦਾ ਅਸਲ ਮੁੱਦਾ, ਉਸ ਨੂੰ ਸਰ ਵਿਸਾਰ ਤਾਂ ਨਹੀਂ ਦਿੱਤਾ ਗਿਆ? ਉਸ 'ਤੇ ਮਿੱਟੀ ਪਾਈ ਜਾ ਰਹੀ ਹੈ, ਸਾਰਾ ਜਿਹੜਾ ਸਾਡਾ ਜਿਹੜਾ ਮੀਡੀਆ ਭਾਈਚਾਰਾ ਹੈ ਉਹ ਵੀ 26 ਜਨਵਰੀ ਨੂੰ ਹਾਈਲਾਈਟ ਕਰਦਾ ਅਤੇ ਹਿੰਸਾ ਦੇ ਮੁਲਜ਼ਮਾਂ ਨੂੰ ਹਾਈਲਾਈਟ ਕਰਦਾ, ਹਿੰਸਾ ਨੂੰ ਹਾਈਲਾਈਟ ਕਰਦਾ, ਖੇਤੀ ਕਾਨੂੰਨ ਜਿਹੜਾ ਅਸਲ ਮੁੱਦਾ ਉਸ ਨੂੰ ਵਿਸਾਰਿਆ ਜਾ ਰਿਹਾ? ਮਿਸਟਰ ਸਿਰਸਾ, ਨਹੀਂ ਹੁਣ ਦੇਖੋ ਇਹਦੇ 'ਤੇ ਤਾਂ ਮੀਡੀਆ ਨੇ ਤੈਅ ਕਰਨਾ ਹੈ। ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਕਿ ਜਿਹੜਾ BJP ਦੇ ਨਾਲ TV ਚੈਨਲ ਆਪਣਾ ਉਹ ਰੱਖਦੇ ਨੇ, ਮਤਲਬ ਉਹਨਾਂ ਉਹਦੇ ਨਾਲ ਸਿੰਪਥੀ ਰੱਖਦੇ, ਉਹਦਾ ਸਹਿਯੋਗ ਦਿੰਦੇ ਨੇ, ਉਹ TV ਚੈਨਲ 'ਤੇ ਕਦੀ ਵੀ ਨਹੀਂ ਚਾਹੁੰਗੇ ਕਿ ਕਿਸਾਨੀ ਦੀ ਗੱਲ ਹੋਵੇ। ਔਰ ਬਹੁਤ ਸਾਰੇ TV ਚੈਨਲ ਐਸੇ ਨੇ ਜਿਹੜੇ ਹਮੇਸ਼ਾ ਤੋਂ ਹੀ 26 ਜਨਵਰੀ ਤੋਂ ਪਹਿਲਾਂ ਵੀ ਇਸ ਕਿਸਾਨੀ ਅੰਦੋਲਨ ਨੂੰ ਦੇਸ਼ ਦੇ ਖਿਲਾਫ਼ ਦੱਸਦੇ ਸੀਗੇ। 26 ਜਨਵਰੀ 'ਤੇ ਉਹਨਾਂ ਦੇ ਵਾਸਤੇ ਇੱਕ ਸੰਜੀਵਨੀ ਬੂਟੀ ਸੀਗੀ, ਉਹਨਾਂ ਨੇ ਖੂਬ ਭੰਡਣਾ ਸ਼ੁਰੂ ਕੀਤਾ, ਖੂਬ ਮਾੜਾ ਬੋਲਣਾ ਸ਼ੁਰੂ ਕੀਤਾ। ਔਰ ਉਹਨਾਂ TV ਚੈਨਲਾਂ 'ਤੇ ਜਾ ਕੇ ਮੈਂ ਜਦੋਂ ਡਿਫੈਂਡ ਕਰਦਾ ਸੀ, ਮੇਰੇ ਗੱਲ ਨੂੰ ਆਉਂਦੇ ਸੀਗੇ, ਇਨਫੈਕਟ ਬੇਇੱਜ਼ਤੀ ਤੱਕ TV ਚੈਨਲਾਂ 'ਤੇ ਕੀਤੀ, ਔਰ ਮੈਨੂੰ TV ਚੈਨਲ 'ਤੇ ਗੱਲ ਕਹਿਣੀ ਪਈ ਕਿ ਤੁਸੀਂ ਸਾਡੀ ਬੇਇੱਜ਼ਤੀ ਕਰਦੇ ਜੇ ਸਾਨੂੰ ਬੁਲਾ ਕੇ ਇੱਥੇ। ਔਰ ਮੈਨੂੰ ਇਹ ਗੱਲ ਕਹੀ ਗਈ, ਜਿਵੇਂ ਤੁਸੀਂ ਸਵਾਲ ਪੁੱਛਦੇ ਪਏ ਜੇ ਕਿ ਕੀਤਾ ਨਹੀਂ, ਉਹ ਸਵਾਲ ਪੁੱਛ ਰਹੇ ਸੀ ਕੀਤਾ ਕਿਉਂ ਆ, ਕਹਿੰਦੇ ਜੀ ਤੁਮ ਜਾ ਕੇ ਦੇਸ਼ ਦਰੋਹੀਓ ਕੋ ਜਾ ਕੇ ਕੰਬਲ ਦੇ ਕੇ ਆਇਓ, ਤੁਮ ਦੇਸ਼ ਦਰੋਹੀਓ ਕੋ ਕੰਬਲ ਦੇ ਕੇ ਆਇਓ। ਮੈਂ ਕਿਹਾ ਨਹੀਂ ਤੁਸੀਂ ਝੂਠ ਬੋਲ ਰਹੇ ਜੀ, ਮੈਂ ਕੰਬਲ ਦੇ ਕੇ ਨਹੀਂ ਆਇਆ, ਮੈਂ ਕੰਬਲ ਵੀ, ਟਰੈਕ ਸੂਟ ਵੀ, ਗਰਮ ਕੱਪੜੇ ਵੀ ਅਤੇ ਵਕੀਲ ਵੀ, ਮੈਂ ਸਭ ਕੁਝ ਦੇ ਕੇ ਆਇਆ। ਮੈਂ ਆਪਣੀ ਕੌਮ ਦੇ ਨਾਲ ਖੜਾ, ਮੈਂ ਕੌਮ ਦਾ ਗਦਾਰ ਨਹੀਂ ਖਵਾਊਂਗਾ, ਉਹ ਦੇਸ਼ ਦਰੋਹੀ ਨਹੀਂ ਹੈਗੇ, ਉਹ ਦੇਸ਼ ਪ੍ਰਸਤ ਨੇ। ਔਰ ਮੈਂ TV ਚੈਨਲ 'ਤੇ ਵੀ ਗੱਲ ਕਹੀ, ਮੈਂ ਕਿਹਾ ਮੈਂ 120 ਬੰਦਿਆਂ ਨੂੰ ਜਾ ਕੇ ਤੁਹਾਡੇ ਸਾਹਮਣੇ ਖੜਿਆ ਕਰੂੰਗਾ, ਅਤੇ ਉਹ ਮੈਨੂੰ ਕਹਿ ਰਹੇ ਸੀ ਕਿ ਨਹੀਂ ਉਹਨਾਂ ਨੂੰ ਨਹੀਂ, ਅਸੀਂ ਤਾਂ ਪੁਲਿਸ ਨੂੰ ਜਾ ਕੇ ਮਿਲਾਂਗੇ ਜਿਨ੍ਹਾਂ ਨੂੰ ਕੁੱਟ ਪਈ ਆ। ਤੋ ਇਸ ਕਰਕੇ ਉਹਨਾਂ ਨੇ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ਾਂ ਕੀਤੀਆਂ ਨੇ ਕਿਸੇ ਤਰੀਕੇ ਇਸ ਨੂੰ ਤਿਰੇਲ ਕੀਤਾ ਜਾਵੇ, ਬਦਨਾਮ ਕੀਤਾ ਜਾਵੇ। ਲਾਲ ਕਿਲ੍ਹਾ 'ਤੇ ਜਿਹੜਾ ਉੱਥੇ ਨਿਸ਼ਾਨ ਸਾਹਿਬ ਲਹਿਰਾਇਆ ਗਿਆ, ਤੁਸੀਂ ਉਸ ਦਾ ਸਮਰਥਨ ਕਰਦੇ ਹੋ? ਦੇਖੋ, ਦੇਸ਼ ਦਾ ਝੰਡਾ ਉਹ ਸਾਡੇ ਦੇਸ਼ ਦਾ ਮਾਣ ਆ, ਅਤੇ ਨਿਸ਼ਾਨ ਸਾਹਿਬ ਸਾਡੀ ਸਿੱਖੀ ਦਾ ਮਾਣ ਆ। ਕਿਸੇ ਵੀ ਸਿੱਖ ਨੂੰ ਇਸ ਗੱਲ ਦਾ ਮਾਣ ਆ ਕਿ ਉਹਦਾ ਨਿਸ਼ਾਨ ਸਾਹਿਬ ਉਹਦੇ ਲਈ ਜਾਨ ਤੋਂ ਪਿਆਰਾ ਹੈ। ਅਸੀਂ ਆਪਣੇ ਝੰਡੇ ਦੇ ਖਿਲਾਫ਼ ਨਾ ਕਦੀ ਸਹੀ ਨਾ ਕਦੀ ਹੋ ਸਕਦੇ। ਅਸੀਂ ਉਹ ਦੇਸ਼ ਤਿਰੰਗੇ ਝੰਡੇ ਅੰਦਰ ਜਿੰਨੀਆਂ ਪੰਜਾਬ ਔਰ ਪੰਜਾਬੀਆਂ ਦੀਆਂ ਮੈਂ ਕਹੂੰਗਾ ਕਿ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਲਿਪਟ ਕੇ ਆਈਆਂ ਨੇ, ਸ਼ਾਇਦ ਹੀ ਦੇਸ਼ ਦੇ ਕਿਸੇ ਵਾਸੀ ਦੀਆਂ ਆਈਆਂ ਹੋਣ। ਅਸੀਂ ਜ਼ਿੰਦਗੀ 'ਚ ਕਦੀ ਕਲਪਨਾ ਵੀ ਨਹੀਂ ਕਰ ਸਕਦੇ ਕਿ ਸਾਡੇ ਤਿਰੰਗੇ ਦੇ ਬਾਰੇ 'ਚ ਕੋਈ ਮਾੜਾ ਬੋਲੇ, ਲੇਕਿਨ ਐਟ ਦੀ ਸੇਮ ਟਾਈਮ ਉਹ ਤਿਰੰਗਾ ਵੀ ਸਾਡਾ ਹੈ ਅਤੇ ਨਿਸ਼ਾਨ ਸਾਹਿਬ ਵੀ ਸਾਡਾ ਹੈ। ਔਰ ਮੈਂ ਬਾਰ ਬਾਰ TV ਚੈਨਲਾਂ 'ਤੇ ਜਾ ਕੇ ਗੱਲ ਕਹੀ ਆ ਕਿ ਜਿਸ ਲਾਲ ਕਿਲ੍ਹੇ ਨੂੰ ਤੁਸੀਂ ਕਹਿ ਰਹੇ ਜੇ ਕਿ ਲਾਲ ਕਿਲ੍ਹੇ ਕੀ ਮਤਲਬ ਬੇਇੱਜ਼ਤੀ ਨਹੀਂ, ਖੈਰ ਜੋ ਵੀ ਵਰਡ ਕਹਿੰਦੇ ਨੇ, ਉਹ ਗਰਿਮਾ ਕੋਈ ਚੋਟ ਪਹੁੰਚੀ, ਮੈਂ ਕਿਹਾ ਲਾਲ ਕਿਲ੍ਹਾ ਖੂਨੀ ਕਿਲ੍ਹਾ, ਇਹਦੀਆਂ ਦੀਵਾਰਾਂ ਲਾਲ ਰੰਗ ਨਾਲ ਰੰਗੀਆਂ ਹੋਈਆਂ ਨੇ, ਇੱਥੋਂ ਤਿਲਕ ਔਰ ਜਨੇਊ ਉਤਾਰਨ ਦੇ ਹੁਕਮ ਸੁਣਾਏ ਜਾਂਦੇ ਸੀ, ਅੱਜ ਤੁਹਾਨੂੰ ਲਾਲ ਕਿਲ੍ਹਾ ਪੂਜਣ ਯੋਗ ਲੱਗਣ ਲੱਗ ਪਿਆ, ਲੇਕਿਨ ਨਹੀਂ, ਪੂਜਣ ਯੋਗ ਉਹਦੇ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਗੁਰਦੁਆਰਾ ਸੀਸਗਾਹੀ ਸਾਹਿਬ ਆ, ਉੱਥੇ ਜਾ ਕੇ ਦੇਸ਼ 'ਚ ਲੋਕਾਂ ਨੂੰ ਸੀਸ ਚੁਕਾਉਣਾ ਚਾਹੀਦਾ, ਤੋਂ ਦੇਖਣਾ ਚਾਹੀਦਾ ਕਿ ਉਹ ਨਿਸ਼ਾਨ ਸਾਹਿਬ ਦਾ ਕੀ ਮਾਣ ਆ। ਔਰ ਅੱਜ ਆਪਾਂ ਨਿਸ਼ਾਨ ਸਾਹਿਬ ਨੂੰ ਜਿਹੜੇ ਲੋਕ ਮਾੜੇ ਕਹਿੰਦੇ ਨੇ, ਅਸੀਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦੇ ਹਾਂ ਇਸ ਨਿਸ਼ਾਨ ਸਾਹਿਬ ਨੂੰ ਉਸੇ ਦਿਨ 26 ਜਨਵਰੀ ਵਾਲੇ ਦਿਨ ਹੀ ਜਦੋਂ ਰਾਮ ਮੰਦਿਰ ਦੀ ਝਾਂਕੀ ਅੱਗੇ ਅੱਗੇ ਜਾ ਰਹੀ ਸੀ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400 ਸਾਲੋਂ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸਾਹਿਬ ਦੀ ਝਾਂਕੀ ਜਾ ਰਹੀ ਸੀ, ਔਰ ਉਹਦੇ ਉੱਤੇ ਨਿਸ਼ਾਨ ਸਾਹਿਬ ਲੱਗਾ ਸੀ ਜਿਸ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਰਾਸ਼ਟਰਪਤੀ ਵੀ ਸਲੂਟ ਕਰ ਰਹੇ ਸੀ, ਔਰ ਆਰਮੀ ਵੀ ਇਸ ਨਿਸ਼ਾਨ ਸਾਹਿਬ ਨੂੰ ਅੱਗੇ ਅੱਗੇ ਲੈ ਕੇ ਚੱਲਦੀ ਆ। ਇਸ ਕਰਕੇ ਸਾਡੇ ਗੁਰੂ ਦੇ ਨਿਸ਼ਾਨ ਸਾਹਿਬ ਨੂੰ ਕੁਮਾੜਾ ਨਹੀਂ ਕਹਿ ਸਕਦਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਅਸੀਂ ਸਮਰਥਨ ਕਰਦੇ ਹਾਂ। ਅਸੀਂ ਸਾਰੇ ਮੈਂ ਤੁਹਾਨੂੰ ਕਿਹਾ ਕਿ ਜਿੱਥੇ ਕਮਿਊਨਿਟੀ ਦੀ ਗੱਲ
ननकाना साहब दे शताब्दी समागम ते शहीदी शताब्दी समागम ते पाबंदी ला दित्ती गई, उस यात्रा ते नहीं जान दित्ता गया, तुहाडी उस ते कोई टिप्पणी आई है सर? जांच कहना चाहुंदे हो? नहीं नहीं, असीं तां पहले दिन तों कह रहे हां कि देखो इह ते 100 साल असीं ते मैं ते गुरुद्वारा साहब तों लाइव होके गल कही सी, गुरुद्वारा बंगला साहब तों लाइव होके कही सी गल कि अज जिहड़े जोर और जुल्म जबर तुसीं कर रहे जे, ਤੁਸੀਂ ਅੱਜ ਸਰਕਾਰਾਂ ਤੁਹਾਡੇ ਕੋਲ ਹਕੂਮਤਾਂ ਨੇ, ਤੁਹਾਨੂੰ ਲੱਗਦਾ ਕਿ ਤੁਸੀਂ ਹਕੂਮਤਾਂ ਦੇ ਸਿਰ ਤੇ ਸਾਨੂੰ ਦਬਾ ਸਕਦੇ ਜੇ, ਉਸ ਨਨਕਾਣਾ ਸਾਹਿਬ ਦੀ ਤੁਸੀਂ ਯਾਤਰਾ ਤੋਂ ਸਾਨੂੰ ਰੋਕਿਆ ਹੈ ਜਿਸ ਦੇ ਕਰਕੇ ਦੇਸ਼ ਆਜ਼ਾਦ ਹੋਇਆ ਸੀਗਾ। ਉਸ ਵੇਲੇ ਤੇ ਪੰਡਿਤ ਜਵਾਹਰ ਲਾਲ ਨਹਿਰੂ ਕਹਿੰਦੇ ਸੋਰੀ ਮਹਾਤਮਾ ਗਾਂਧੀ ਕਹਿੰਦੇ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਆ, ਔਰ ਅੱਜ ਤੁਸੀਂ ਸਾਡੇ ਤੇ ਜ਼ੁਲਮ ਢਾ ਰਹੇ ਜੇ। ਅਸੀਂ ਆਪਣੇ ਗੁਰੂ ਦੀ ਗੱਲ ਅਸੀਂ ਨਹੀਂ ਕਰਾਂਗੇ ਤਾਂ ਕੌਣ ਕਰੂਗਾ? ਵਜ੍ਹਾ ਕੀ ਲੱਗਦੀ ਹੈ ਸਰ, ਨਨਕਾਣਾ ਸਾਹਿਬ ਜਾਣ ਤੋਂ ਰੋਕਿਆ ਗਿਆ ਕਿਉਂ ਗਿਆ? ਦੇਖੋ ਮੈਨੂੰ ਤਾਂ ਇਹ ਲੱਗਦਾ, ਜੋ ਮੈਂ ਆਪਣੀ ਇੰਡੀਵਿਜੁਅਲ ਰਾਏ ਦੇ ਰਿਹਾ, ਹੁਣ ਇਹ ਤਾਂ ਸਰਕਾਰ ਦੱਸੂਗੀ, ਉਹਨੂੰ ਲੱਗਦਾ ਹੋਊਗਾ ਕਿ ਨਨਕਾਣਾ ਸਾਹਿਬ ਜਾ ਕੇ ਅਤੇ ਇਹ ਜਿਹੜਾ ਇਹ ਕਿਸਾਨੀ ਦਾ ਜਿਹੜਾ ਅੰਦੋਲਨ ਚੱਲਦਾ ਪਿਆ ਹੈ ਉਸ ਦੇ ਉੱਤੇ ਜਾ ਕੇ ਕੁਛ ਬੋਲਣਗੇ ਅਤੇ ਉਹਦੇ ਨਾਲ ਉੱਥੋਂ ਦੇ ਟੀਵੀ ਚੈਨਲ ਉਸਨੂੰ ਚਲਾਉਣਗੇ, ਜਾਂ ਉਹਨਾਂ ਨੂੰ ਲੱਗਦਾ ਹੋਊਗਾ ਕਿ ਜਿਹੜੇ ਵਿਦੇਸ਼ਾਂ ਤੋਂ ਲੋਕ ਆਏ ਹੋਏ ਨੇ ਉਹ ਆ ਕੇ ਬੋਲਣਗੇ ਅਤੇ ਸਾਡੇ ਲੋਕ ਇੱਧਰ ਖੜ੍ਹੇ ਹੋਣਗੇ ਨਾਲ, ਅਤੇ ਉਹ ਆਪਣੀ ਕਿ ਦੇਸ਼ ਦੁਨੀਆਂ ਦੇ ਅੰਦਰ ਇਹ ਗੱਲ ਜਾਊਗੀ ਕਿ ਕਿਸਾਨ ਜਿਹੜਾ ਉਹ ਕਿਸਾਨੀ ਅੰਦੋਲਨ ਤੋਂ ਲੈ ਕੇ ਨੈਸ਼ਨਲ ਇਸ਼ੂ ਦੇ ਜਿਹੜਾ ਇੰਟਰਨੈਸ਼ਨਲ ਇਸ਼ੂ ਬਣੂਗਾ, ਜੋ ਮੈਨੂੰ ਆਪਣੇ ਆਪ 'ਚ ਲੱਗਦਾ। ਬਾਕੀ ਤਾਂ ਹੁਣ ਦੇਖੋ ਕੀ ਰੀਜ਼ਨ ਹੋ ਸਕਦਾ ਹੈ ਅਤੇ ਉਹੀ ਦੱਸ ਸਕਦੇ ਨੇ। ਚਲੋ ਬਹੁਤ ਚਲੋ ਬਹੁਤ ਧੰਨਵਾਦ ਮਨਜਿੰਦਰ ਸਿੰਘ ਸਿਰਸਾ ਤੁਹਾਡਾ। ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਸਨ ਮਨਜਿੰਦਰ ਸਿੰਘ ਸਿਰਸਾ, ਜਿਹਨਾਂ ਤੋਂ ਅਸੀਂ ਬੜੇ ਸਵਾਲ ਕੀਤੇ ਆ ਅਤੇ ਉਹਨਾਂ ਨੇ ਬੜੇ ਠਰੰਮੇ ਨਾਲ ਜਵਾਬ ਵੀ ਦਿੱਤੇ ਹੈਗੇ ਆ। ਇਹਨਾਂ ਜਵਾਬਾਂ ਵਿੱਚ ਕਿੰਨਾ ਸੱਚ ਹੈਗਾ, ਇਹ ਫੈਸਲਾ ਸੰਗਤ ਨੇ ਕਰਨਾ। ਪਰ ਭਵਿੱਖ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਵੀ ਆ ਰਹੀਆਂ, ਉਦੋਂ ਵੀ ਇਹਨਾਂ ਤੋਂ ਸਵਾਲ ਹੋਣਗੇ, ਕਿਉਂਕਿ ਇਹਨਾਂ 'ਤੇ ਬੜੇ ਸਵਾਲ ਹੈ। ਇਸ ਤੋਂ ਪਹਿਲਾਂ ਜਿਹੜੇ ਪ੍ਰਧਾਨ ਰਹੇ ਉਹਨਾਂ ਨੇ ਵੀ ਸਵਾਲ ਚੁੱਕੇ ਆ, ਪਰ ਹੁਣ ਜਿਹੜੇ ਪ੍ਰਧਾਨ ਹੈ, ਮੌਜੂਦਾ ਪ੍ਰਧਾਨ, ਇਹਨਾਂ 'ਤੇ ਕੀ ਸਵਾਲ ਬਾਕੀ ਹੈਗੇ ਆ ਉਹ ਆਉਣ ਵਾਲੇ ਸਮੇਂ 'ਚ ਪੁੱਛਾਂਗੇ। ਫਿਲਹਾਲ ਕਿਸਾਨ ਸੰਘਰਸ਼ 'ਤੇ ਅਸੀਂ ਸਵਾਲ ਕੀਤੇ ਆ ਅਤੇ ਇਹਨਾਂ ਸਵਾਲਾਂ ਦੇ ਵਿਚਾਲੇ ਇਹਨਾਂ 'ਤੇ ਵੱਡਾ ਸਵਾਲ ਸੀਗਾ ਕਿ ਇਹ ਫੋਟੋ ਸੈਸ਼ਨ ਕਰਵਾਉਣ ਜਾਂਦੇ, ਇਹਨਾਂ ਨੇ ਜਵਾਬ ਦਿੱਤਾ। ਇਹ ਜਵਾਬ ਸੰਗਤ ਦੀ ਕਚਹਿਰੀ ਵਿੱਚ ਕਿੰਨਾ ਪ੍ਰਵਾਨ ਹੁੰਦਾ, ਅਸੀਂ ਇੰਤਜ਼ਾਰ ਕਰਾਂਗੇ। ਬਹੁਤ ਧੰਨਵਾਦ।